जस टीवी देख रहे हो तुसी, मैं केपी सिंह। अज्ज दा मुद्दा वे तुहाडा सब दा स्वागत करता है। किसान अंदोलन नूं बहुत महीने हो चुके हैं, पर इन्हां महीनियां दे विचाले 11 मीटकां दे दौर विच सरकार ने किन्नी गलबात सुनी, किन्ने डायलॉग होए, बहुत सारे सवाल तुहाडे मन विच है। पर 26 जनवरी दे घटनाक्रम तों बाद इस किसान अंदोलन नूं वख-वख तरीकिआं नाल देखिआ गिआ, परखिआ गिआ, ते उस परख दी कड़ी दे विच अंदोलन दुबारा खड़ा होया। जो अंदोलन दोबारा खड़ा हुंदा तो फिर वार वार ये सवाल किए जाते हैं कि ये सियासतदान, ये सरकारां इन्हां किसानां नूं देणगियां की। किसान कह रहे असी गलबात लई तैयार है, सरकार कह रही है एक फोन कॉल की दूरी है, असी भी तैयार बैठे हैं। पर पहल कौन करेगा, गलबात लई सद्दा कौन भेजेगा, सवाल सारे उठ रहे लगातार। पर इन्हां सवालों के विचाले ये सवाल भी उठ रहा है कि किसान अंदोलन के विचाले सियासत एंट्री कर रही है, तो सियासत की एंट्री इस अंदोलन नूं कि दिशा दे दिती जाएगी। तो जदों ये कहा जाए कि 2 अक्टूबर तक असी तैयार बैठे हैं, अंदोलन असी कर सकते हैं, उदों सवाल होर भी गंभीर हो जाते हैं। तो असी वड्डा सवाल ये पूछा कि दिशा में किसान अंदोलन। फटाफट तुहानू पॉइंटर्स दस दिए, उस तो बाद मेहमान साडे नाल मौजूद होणगे। अज्ज दा मुद्दा किसान ते केंद्र सरकार दे विचाले ये सब कुछ चल रहा। दिल्ली के बॉर्डर ते किसान अंदोलन के 80 दिन पूरे हो चुके, तो इन 80 दिनों में बहुत सारिया जाना भी गई ने, तो जो जाना जांदियां ने, तो फिर सरकार कहती है साढ़े को रिकॉर्ड ही है नहीं गा। ये बहुत वड्डे सवाल है। श्रद्धांजलि उन्होंने जिन्हां दी जाना इस अंदोलन दौरान गई। देश भर में किसान महापंचायतों पर जोर लग्या होया, तो हर वर्ग के लोगों को अंदोलन नाल जोड़ना मकसद है इन्हां किसान जथेबंदियों का। तो जो सदन में प्रधानमंत्री संबोधन करते हैं तो उदों आगुआं नूं इतराज़ हो जाता, क्योंकि अंदोलन जीवी पर जीवी बहुत सारे शब्द इहो जिहे वरते गए जिन्हां दा इतराज़ जताया जा रहा है। किसानों ने मुड़ दोहराया कि गलबात लई असीं तैयार बैठे हैं। 22 जनवरी तो बाद केंद्र सरकार नाल कोई बैठक नहीं हुई, तो तिने खेती कानूनों नूं रद्द करवाउण ते बजिद ने किसान, तो केंद्र सरकार दोहरा रही है कि असीं अपने मते ते अजे भी खड़े हैं। जिहड़ा मता असीं तुहानूं दित्ता सोधां वाला, तो इस सब के विचाले जो कानून होल्ड किए जाते हो, स्टे किया जाता हो, तो फिर सवाल पूछने लाजमी हो जाते हैं। तो साडा खास मेहमान मौजूद होणगे गुरमीत सिंह पलाही, सीनियर जर्नलिस्ट ने। गुरमीत सिंह पलाही हरां दा तकरीबन 3 दहाकों का तजर्बा, तो अक्सर पिंडा की गल करते हैं। जो ये गल करते हैं कि देश है जिहड़ा 2 तिहाई पिंडा विच वसदा, तो पिंडां दी गल कीती किन्नी कीती जांदी है, सवाल ये बहुत सारे खड़े करते हैं। पेंडू आर्थिकता की गल करते हैं, तो आर्थिक असावेंपन की गल करते हैं। गुरमीत सिंह पलाही हरी उस पलाही पिंड नाल संबंधित है जिहड़ा पिंड नूं पलाही नूं मॉडर्न पिंड कहा जाता पंजाब का, जिथों NRIs बहुत है, तो उत्थे हर तरह की सहूलत है, पर उहो जिहे पिंड किन्ने हैगे आ पूरे देश दे विच, ये सारे सवाल करने लाजमी हो जाते हैं। गुरमीत सिंह पलाही सर, बहुत स्वागत है सर तुहाडा। मेहरबानी जी, शुक्रिया। पलाही साहब, बड़े सीधे सवाल है सर जिहड़े सत्तां विच गूंजदे पए है। सारे लोग कहिंदे पए आ किसान अंदोलन आ जिहड़ा उस तरीके नाल नहीं रहा जिस तरीके नाल पहलां चलदा पिया सीगा। तुसीं पंजाब, हरियाणा, वैस्टर्न यूपी का पार्ट छड्ड के बाकी देश की जे गल करोगे तो उत्थे किसान अंदोलन नूं इस तरीके नाल प्रभाषित किया गया, ये खालिस्तानियों का अंदोलन है, ये अत्तवादियों का अंदोलन है, इत्थे हिंसक लोग बैठे आ। गुरमीत सिंह पलाही, पंजाब, हरियाणा, वैस्टर्न यूपी दे सवाल नूं छड्ड के सर बाकी देश दे सवाल नूं की जवाब दोगे तुसीं? केपी सिंह जी, असल महीनियां दे विच किसान अंदोलन जिहड़ा है उह हुण बिल्कुल सीमित नहीं रहा। लगातार इस अंदोलन ने देश दे वखो वखरे खित्तियां दे विच अपनियां पैड़ां पाउणियां शुरू कर दित्तियां ने। खास तौर ते उस वेले जिस वेले इह गल स्पष्ट हो गई है कि भारत की सरकार ते उसका प्रधानमंत्री किसानां दीआं गल्लां जिहड़ियां ने उह मन्नणियां नहीं चाहुंदा, ते अपनी अड़ी ते बैठ के किसान मूवमेंट नूं खत्म करन दे पासे वल नूं तुरिया होया। इस मामले ते कि हुण 2 रावां नहीं रह गईआं कि 2 पक्ष बड़े स्पष्ट रूप में साढ़े सामने आ रहे ने। एक पक्ष उन्हां किसान अंदोलन कर रहे लोगों का है जिहड़े जनमानस नूं नाल लै के भारत देश दे विच हो रही जिहड़ियां वाधू घाटू चीज़ां ने उन्हां नूं भी अंकित करन वाले पासे नूं तुर पिया है। जिस वेले प्रधानमंत्री ये गल कहिंदे ने कि ये 3 कानून वापस नहीं होने
और असी ये थोड़ा बहुत बदलाव करने लिए तैयार हाँ। तो दूजे पास किसान जथेबंदियां ते किसान इस मूड विच ने कि असी ये कानून वापस लै तो बिना वापस अपने घर नहीं परतना। मैनू बहुत पुरानियां गल्लां याद आउंदियां ने उस वेले दियां जदों अंग्रेज इत्थे हकूमत करिया करदा सी। उस वेले भी एक वक्री किस्म का अंदोलन जिहड़ा है किसानां वल्लों चलिया सी। उस अंदोलन दे विच जिहनूं असी पगड़ी संभाल की गल भी करते हैं, पगड़ी संभाल जट्टां की गल भी करते हाँ, तो वह अंग्रेज जिहड़ा कहिंदा सी कि मेरे राज दे विच सूरज नहीं छुपदा, उसनों भी किसानों के इस रोह के अगे, किसानों की इस जथेबंदी के अगे, किसानों के इस अंदोलन के अगे चुकना पिया सी। ते मेरी समझ हुण ये कहती है कि जिस ढंग दे नाल होण वाला किसान अंदोलन जिहड़ा 26 जनवरी तो बाद पहले पड़ा दे विच पहुँच के अगों नूं तुर रहा और लोगों के जाके अपनी एक वक्री किस्म की पछाण बना रहा, उस नूं भी प्रधानमंत्री ते उस दी ए सरकार नूं मनना पएगा। देखो महापंचायत दी गल पंजाब विच कदे नहीं सी होया करदी, हरियाणे विच सी, यूपी दे विच सी, पर जदों दे अथरू गिरे ने टकैत साहब दे, उस अथरूआं ने अंदोलन दे विच एक वक्री किस्म दी जिहड़ा प्रभाव जिहड़ा है उह पाया है। मैं इत्थे अथरूआं दी गल करदा, इक अथरू उह ने जिहड़ा प्रधानमंत्री पार्लीमेंट दे विच अपने बनौटी जे ढंग दे नाल जनाब नबी आजाद दे रुखसत होण ते उठाउंदे ने, एक अथरू उह ने जिहड़े टकैत साहब टकाउंदे ने और उहनां दे उहनां अथरूआं दे उत्ते एक वक्री किस्म दा अंदोलन मुड़ के फिर खड़ा हो जांदा, ते एक अथरू उह ने जिहड़े हर रोज किसान दिल्ली दियां बरूहां दे उत्ते चाहे वह टिकरी का बार्डर है चाहे सिंधू का बार्डर है नित प्रति बहाउंदे ने और 200 तो वध उहनां दे किसान जिहड़े ने उह शहीद हो गए ने जां इस अंदोलन की पेड़ चढ़ गए ने। पर देखो त्रासदी किड्डी वड्डी है, त्रासदी एड्डी वड्डी कि इहनां किसान अंदोलन विच शामिल लोग जदों मरदे ने बहुत सारे दुख सहिंदे ने ते उहनां बारे सरकार जिहड़ी है एक शब्द भी बोलण नूं तैयार नहीं, जदके देश दे विच बहुत सारियां जदों घटनावां वापरदियां ने बहुत सारे लोग मारे जांदे ने उस वेले उहनां दे नां ते समागम किए जांदे ने, शरधांजलियां भेट कीतियां जांदियां ने, पर इस किस्म की गल बिल्कुल सानूं दिखाई नहीं दिंदी। इहदा मतलब तो बड़ा साफ सुथरा है कि किसान अंदोलन नूं एक इहो जिहे अंदोलन वजों होण वाली सरकार परिभाषित कर रही है जिहड़ी ये कहिंदी है कि ये लोग तो परजीवी बैठे ने, ये तो वह जूआं वांगर ने, ये तो वह पिसुआं वांगर ने जिहड़े लोगों का खून चूसते ने। पर हैरानी वाली गल है कि अंदोलन कर रहे लोगों के बारे इस किस्म की एक वड्डी गाल कढ़नी असल में नैशनल लैवल से बहुत वड्डी त्रासदी है। मैनू एक गल मुड़ के फिर याद आती है जी। बोलो बोलो भलाई सब बोलो। मैनू एक गल बड़ी याद आती है कि जिस वेले 1920 दे विच जर्मन का डिक्टेटर जिहड़ा है वो अपने यहूदी लोग जिहड़े उत्थे वसिया करते सन उन्हां नूं वो इस शब्द दे नाल याद करिया करदा सी कि यह लोग परजीवी ने और वो यहूदियां नूं कतल करन दी गल करदा सी। मैनूं हुण इस किस्म की गल लगती है कि हिंदुस्तान दे विच्चों अंदोलनकारियां दा जिहड़ा शब्द है हुण दी सरकार उस नूं मेटण ते लगी हुई है ते हुण वाले अंदोलनकारी जिहड़े श्रमजीवी भी ने, बुद्धिजीवी भी ने, अंदोलनकारी भी ने और इस गल दे उत्ते माण करदे ने ਉਹ ਲਗਾਤਾਰ ਆਪਣੇ ਸੰਘਰਸ਼ ਨੂੰ ਅੱਗੇ ਲਿਜਾਣ ਦੇ ਯਤਨ ਦੇ ਵਿੱਚ ਨੇ। ਠੀਕ ਹੈ ਭਲਾਈ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਦੇਸ਼ ਭਰ ਵਿੱਚ ਅੰਦੋਲਨ ਫੈਲ ਚੁੱਕਿਆ, ਇਸ ਦੀ ਗੂੰਜ ਜਿਹੜੀ ਸਾਰੇ ਕਿਤੇ ਸੁਣਾਈ ਦੇ ਰਹੀ ਹੈ, ਕੌਮਾਂਤਰੀ ਪੱਧਰ 'ਤੇ ਵੀ ਇਸ ਦੀ ਗੂੰਜ ਸੁਣਾਈ ਦੇ ਰਹੀ ਹੈ। ਇੱਕ ਛੋਟਾ ਜਿਹਾ ਵਕਫਾ ਲਵਾਂਗੇ ਭਲਾਈ ਸਾਹਿਬ, ਵਾਪਸ ਆ ਰਹੇ ਤੁਹਾਡੇ ਕੋਲ। ਬਹੁਤ ਸਾਰੇ ਸਵਾਲ ਹੈ, ਕਿਹੜੀ ਦਿਸ਼ਾ ਵਿੱਚ ਕਿਸਾਨ ਅੰਦੋਲਨ, ਇਹਨਾਂ ਨੇ ਟਕੈਤ ਦੇ ਹੰਝੂਆਂ ਦਾ ਜ਼ਿਕਰ ਕੀਤਾ ਅਤੇ ਇਹਨਾਂ ਨੇ ਪ੍ਰਧਾਨ ਮੰਤਰੀ ਮੋਦੀ ਦੇ ਹੰਝੂਆਂ ਦਾ ਵੀ ਜ਼ਿਕਰ ਕੀਤਾ। ਹੰਝੂਆਂ ਵਿੱਚ ਵੀ ਫਰਕ ਹੁੰਦਾ, ਕਿਹੜੇ ਹੰਝੂ ਸਲਾਹ ਬਣਦੇ ਆ ਅਤੇ ਕਿਹੜੇ ਹੰਝੂ ਜਿਹੜੇ ਉਹ ਸਾਡੇ ਲਈ ਖਰਾਬ ਹੈਗੇ, ਇਹ ਵੀ ਸਾਨੂੰ ਸੋਚਣਾ ਪਵੇਗਾ। ਇੱਕ ਛੋਟਾ ਜਿਹਾ ਬ੍ਰੇਕ, ਬ੍ਰੇਕ ਤੋਂ ਵਾਪਸ ਆ ਕੇ ਹੋਰ ਸਵਾਲ ਜਵਾਬ ਹੋਣਗੇ ਜ਼ਰੂਰ।
एक बार फिर तुहाडा स्वागत करते हैं कड़ी दिशा किसान अंदोलन ते साडे नाल बहुत ही खास मेहमान गुरमीत सिंह पलाही साडे नाल मौजूद हैगे आ। पलाही साहब, तुसीं एक गल कही सी कि देश व्यापी अंदोलन बन चुकिया है, देश विच गूंज दी हैगी आ, कौमांतरी पद्धर ते भी गूंज है। सर मेरा सवाल है, एसेंशियल कम्यूनिटी एक्ट की जो अभी गल करते हैं तो प्रोड्यूसर ते कंज्यूमर विचाला जिहड़ा पाड़ा हैगा कि असीं उह समझा पाए हैं सर? क्योंकि सवाल सिर्फ जो सरकारा भी अंदर सदन में खड़े होकर कहिंदियां कि कल्ली स्टेट का मसला हैगा, वो जो फोकस पंजाब कर दियां तो इउं लगता कि बाकी नूं नखेड़ के देखते हैं वो, तो प्रोड्यूसर तो कंज्यूमर विचाले जिहड़ा पाड़ा हैगा उसनों भी होर पाड़ देंदे आ कि भाई तुहानूं कुछ नहीं पता हैगा, साडे कंज्यूमर नूं ज़्यादा पता तुहाडे नालों। पलाही साहब, के पी सिंह जी, एक गल बड़ी मंदभागी है जिहड़ी सरकार लगातार आम लोगों नूं गमराह करन ते तुली हुई है। पहली गल जिहड़ा उस वल्लों ये कहना कि यह अंदोलन सिर्फ ते सिर्फ पंजाब दा है, ये असल विच एडा वड्डा झूठ है। जिस बारे आम तौर पर कहा जाण लग पिया कि प्रधानमंत्री नित प्रति पता नहीं किन्ने झूठ बोलदा, ते ये उस तों भी बहुत वड्डा झूठ है कि सिर्फ अंदोलन पंजाब दा है। तुसीं देखो भी ये अंदोलन जे पंजाब दा ही हुंदा ते हरियाणे दे लोक ਵੱਡੀ ਪੱਧਰ ਤੇ ਸਿੰਘੂ ਬਾਰਡਰ ਤੇ ਆ ਕੇ ਕਿਉਂ ਬੈਠਦੇ, ਟਿੱਕਰੀ ਬਾਰਡਰ ਤੇ ਕਿਉਂ ਬੈਠਦੇ, ਦੂਸਰੇ ਬਾਰਡਰਾਂ ਦੇ ਉੱਤੇ ਕਿਉਂ ਬੈਠਦੇ, ਤੇ ਉਹਨਾਂ ਲੋਕਾਂ ਦਾ ਜਿਸ ਕਿਸਮ ਦਾ ਬਹਾਵ ਵਧਿਆ ਹੈ, ਜਿਸ ਕਿਸਮ ਦੀਆਂ ਮਹਾਂਪੰਚਾਇਤਾਂ ਉੱਥੇ ਹੋਈਆਂ ਨੇ, ਔਰ ਇਹ ਮਹਾਂਪੰਚਾਇਤਾਂ ਦਾ ਦੌਰ ਜਿਹੜਾ ਕਦੇ ਪੰਜਾਬ ਵਿੱਚ ਹੋਇਆ ਹੀ ਨਹੀਂ ਸੀ ਕਰਦਾ, ਉਹ ਵੀ ਕੱਲ੍ਹ ਪਰਸੋਂ ਜਗਰਾਉਂ ਦੇ ਵਿੱਚ ਹੋ ਗਿਆ, ਤੇ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਜਵਾਬ ਹੈ ਉਹ ਸਵਾਲ ਦਾ, ਉਹ ਝੂਠ ਦਾ ਜਿਹੜਾ ਸਰਕਾਰ ਨਿਤ ਪ੍ਰਤੀ ਕਰਨ ਜਾ ਰਹੀ ਹੈ। ਦੂਜੀ ਗੱਲ ਜਿਹੜੀ ਆਪਾਂ ਕਰਦੇ ਹਾਂ ਕਿ ਕੰਜ਼ਿਊਮਰ ਵਾਲੀ ਗੱਲ ਔਰ ਦੂਸਰੇ ਪਾਸੇ ਕਾਰਪੋਰੇਟ ਵਾਲੀ ਗੱਲ, ਉਹਦੇ ਵਿੱਚ ਬੜੀਆਂ ਸਪਸ਼ਟ ਗੱਲਾਂ ਨੇ। ਸਪਸ਼ਟ ਗੱਲਾਂ ਇਹ ਨੇ ਕਿ ਇਹਨਾਂ ਸਾਰੇ ਕਾਨੂੰਨਾਂ ਨੂੰ ਲਾਗੂ ਕਰਨ ਦਾ ਬਹੁਤਾ ਅਸਰ ਸਿਰਫ ਤੇ ਸਿਰਫ ਕਿਸਾਨੀ ਉੱਤੇ ਹੀ ਨਹੀਂ ਪੈਣਾ, ਸਗੋਂ ਆਮ ਲੋਕਾਂ ਦੇ ਉੱਤੇ ਪੈਣਾ। ਜਿਸ ਵੇਲੇ ਅਸੀਂ ਕੋਈ ਵੀ ਚੀਜ਼, ਮੈਂ ਇੱਕ ਛੋਟੀ ਜਿਹੀ ਗੱਲ ਤੋਂ ਸ਼ੁਰੂ ਕਰਦਾ ਵੀ ਮੱਕੀ ਦੇ ਦਾਣੇ ਅਸੀਂ ਪਿੰਡ ਦੇ ਵਿੱਚ ਪੈਦਾ ਕਰਦੇ ਹਾਂ, ਮੱਕੀ ਪੈਦਾ ਕਰਦੇ ਹਾਂ, ਉਹਨਾਂ ਦਾਣਿਆਂ ਨੂੰ ਕਾਰਪੋਰੇਟ ਸੈਕਟਰ ਦੀਆਂ ਕੰਪਨੀਆਂ ਜਿਹੜੀਆਂ ਨੇ ਛੋਟੇ ਛੋਟੇ ਲਿਫਾਫਿਆਂ ਵਿੱਚ ਬੰਦ ਕਰਕੇ ਦੇ ਦਿੰਦੀਆਂ ਨੇ, ਔਰ ਉਹ ਸਧਾਰਨ ਜੀ ਗੱਲ ਹੈ ਕਿ ਇੱਕ 10 ਰੁਪਏ ਦੀ ਚੀਜ਼ ਨੂੰ ਉਹ 50 ਰੁਪਏ ਦੀ ਚੀਜ਼ ਦੇ ਵਿੱਚ ਵੇਚਦੀਆਂ ਨੇ, ਤੇ ਇੱਥੇ ਜਿਹੜਾ ਅਨਾਜ ਇੱਕ ਕਿਸਾਨ ਉਗਾਉਂਦਾ ਹੈ, ਕਣਕ ਦਾ ਥੈਲਾ ਹੈ, ਚਾਹੇ ਉਹ MP ਤੋਂ ਆਉਂਦਾ ਹੈ, ਚਾਹੇ ਪੰਜਾਬ ਤੋਂ ਆਉਂਦਾ ਹੈ, ਉਹ ਪੰਜਾਬ ਦੇ ਵਿੱਚ ਤਾਂ 20-22-23 ਰੁਪਏ ਕਿਲੋ ਵਿਕਦਾ, ਪਰ ਦੂਜੇ ਪਾਸੇ ਜਿਸ ਵੇਲੇ ਵੱਡੇ ਸਟੋਰਾਂ ਦੇ ਉੱਤੇ ਉਹ ਮਿਲਦਾ ਤੇ ਉਸ ਵੇਲੇ ਉਸਦੀ ਕੀਮਤ ਜਿਹੜੀ ਹੈ ਉਸ ਤੋਂ 3-4 ਗੁਣਾ ਵੱਧ ਜਾਂਦੀ ਹੈ। ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਨੇ ਜਿਹਨਾਂ ਦਾ ਅਸਰ ਇਸ ਮੰਡੀ ਦੇ ਖਤਮ ਹੋਣ ਨਾਲ, ਔਰ ਦੂਸਰੇ ਨੰਬਰ ਤੇ ਉੱਤੇ ਕਿਸਾਨਾਂ ਦੀ ਜ਼ਮੀਨ ਕਾਰਪੋਰੇਟ ਸੈਕਟਰ ਦੇ ਹੱਥਾਂ ਦੇ ਵਿੱਚ ਆਉਣ ਦੇ ਨਾਲ, ਇੱਥੋਂ ਦਾ ਸਾਰਾ ਵਰਤਾਰਾ ਜਿਹੜਾ ਹੈ ਖਾਸ ਤੌਰ ਤੇ ਉਹਨਾਂ ਖਿੱਤਿਆਂ ਦਾ ਜਿਹੜੇ ਕਣਕ ਤੇ ਚੌਲ ਬੀਜਦੇ ਨੇ ਬਿਲਕੁਲ ਬਦਲ ਜਾਣਾ ਹੈ। ਪਲਾਈ ਸਾਹਿਬ, ਇਹੀ ਸਵਾਲ ਮੈਂ ਕਰ ਰਿਹਾ ਸਰ, ਅਸੀਂ ਕੰਜ਼ਿਊਮਰ ਨੂੰ ਸਰ ਸਮਝਾ ਪਾਏ ਹਾਂ ਕਿ ਤੇਰੇ 'ਤੇ ਕੀ ਅਸਰ ਹੋਣ ਵਾਲਾ? ਸਾਰਾ ਮਸਲਾ ਜਿਹੜਾ ਕਿਸਾਨਾਂ ਨਾਲ ਜੋੜ ਕੇ ਦੇਖਿਆ ਜਾ ਰਿਹਾ, ਪਰ ਅਸਲ ਵਿੱਚ ਜਿਹੜਾ ਜ਼ਮੀਨਾਂ ਦਾ ਮਾਮਲਾ ਨਹੀਂ ਹੈਗਾ, ਜ਼ਮੀਰਾਂ ਦਾ ਮਾਮਲਾ ਵੀ ਹੈਗਾ, ਅਤੇ ਕੰਜ਼ਿਊਮਰ ਨੂੰ ਅਸੀਂ ਇਹ ਦੱਸ ਨਹੀਂ ਪਾਏ ਹਜੇ ਤੀਕਰ ਕਿ ਭਾਈ ਤੇਰੇ 'ਤੇ ਕਿੰਨਾ ਅਸਰ ਹੋਣਾ। ਸਾਰੇ ਕਹਿ ਰਹੇ ਆ ਕਿ ਕਿਸਾਨਾਂ 'ਤੇ ਅਸਰ ਹੋਣਾ, ਆਪੇ ਬੈਠੇ ਆਪੇ ਚਲੇ ਜਾਣਗੇ। ਦੇਖੋ, ਗੱਲ ਇਹ ਆ ਵੀ ਸਰਕਾਰ ਬਿਲਕੁਲ ਇਹ ਗੱਲ ਕਹਿੰਦੀ ਹੈ, ਪਰ ਜਿਹੜੀ ਕਿਸਾਨ ਜਥੇਬੰਦੀਆਂ ਦੇ ਲੋਕ ਨੇ ਜਾਂ ਇਸ ਮੂਵਮੈਂਟ ਨੂੰ ਲੀਡ ਕਰਨ ਵਾਲੇ ਲੋਕ ਨੇ, ਉਹ ਲੋਕਾਂ ਤੱਕ ਇਹ ਗੱਲ ਪਹੁੰਚਾਉਣ ਦੇ ਵਿੱਚ ਲਗਭਗ ਕਾਮਯਾਬ ਹੋ ਗਏ ਨੇ ਕਿ ਉਹਨਾਂ ਦੇ ਇਸ ਗੱਲ ਦਾ ਉਹਨਾਂ 'ਤੇ ਅਸਰ ਹੋਏਗਾ, ਕਿਉਂਕਿ ਜਿਸ ਵੇਲੇ ਸਾਰਾ ਕੁਝ ਇੱਕ ਧਨ ਕਵੀਰਾਂ ਦੇ ਹੱਥ ਦੇ ਵਿੱਚ ਚਲੇ ਗਿਆ, ਉਹਨਾਂ ਨੇ ਹੀ ਸਾਰੀ ਮਾਰਕੀਟ ਨੂੰ ਕੰਟਰੋਲ ਕਰਨਾ ਹੈ, ਉਹਨਾਂ ਨੇ ਹੀ ਸਾਰੇ ਬਾਜ਼ਾਰ ਨੂੰ ਕੰਟਰੋਲ ਕਰਨਾ ਹੈ, ਉਸ ਹਾਲਤ ਦੇ ਵਿੱਚ ਬਹੁਤ ਵੱਡਾ ਇੱਕ ਮਹਿੰਗਾਈ ਦਾ ਦੌਰ ਔਰ ਲੋਕਾਂ ਦੀ ਐਕਸਪਲੋਇਟੇਸ਼ਨ ਦਾ ਦੌਰ ਜਿਹੜਾ ਹੈ ਚਾਲੂ ਹੋ ਜਾਏਗਾ। ਠੀਕ ਹੈ ਪਲਾਈ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਬਹੁਤ ਹੱਦ ਤੱਕ ਕਿਸਾਨ ਜਥੇਬੰਦੀਆਂ ਕਾਮਯਾਬ ਹੋਈਆਂ ਇਹ ਗੱਲ ਸਮਝਾਉਣ ਦੇ ਵਿੱਚ। ਪਲਾਈ ਸਾਹਿਬ, ਇੱਕ ਸਵਾਲ ਹੋਰ ਉੱਠਦਾ, ਜਦੋਂ ਅਸੀਂ ਸਵਾਲ ਇਹ ਕਰਦੇ ਹਾਂ ਕਿਹੜੀ ਦਿਸ਼ਾ ਵਿੱਚ ਕਿਸਾਨ ਅੰਦੋਲਨ, ਉਦੋਂ ਸਵਾਲ ਇਹ ਉੱਠਦਾ ਕਿ ਰਕੇਸ਼ ਟਕੈਤ ਉੱਥੇ ਉਹਨਾਂ ਦੇ ਹੰਝੂ ਡਿੱਗੇ ਆ, ਅਤੇ ਉਸ ਤੋਂ ਬਾਅਦ ਉਹਨਾਂ ਦੇ ਬਿਆਨ ਵੀ ਲਗਾਤਾਰ ਆਏ, ਨਾ ਪੰਚ ਅਤੇ ਨਾ ਮੰਚ ਬਦਲੂਗਾ, ਸਾਰੇ ਫੈਸਲੇ ਸਿੰਘੂ ਬਾਰਡਰ 'ਤੇ ਹੋਣਗੇ। ਪਲਾਈ ਸਾਹਿਬ, ਪਰ ਇੱਕ ਨੈਰੇਟਿਵ ਇਹ ਸੈੱਟ ਕੀਤਾ ਜਾ ਰਿਹਾ ਕਿ ਟਕੈਤ ਸਾਹਿਬ ਯੂਪੀ ਦੀ ਪੋਲਿਟਿਕਸ ਦੇ ਹੀਰੋ ਬਣਾ ਕੇ ਪੇਸ਼ ਕੀਤੇ ਜਾ ਰਹੇ ਆ, ਅਤੇ ਵਾਇਆ ਯੂਪੀ ਫੈਸਲਾ ਕਰਨਾ, ਅਤੇ ਟਕੈਤ ਸਾਹਿਬ ਨੂੰ ਹੀਰੋ ਬਣਾ ਕੇ ਟਕੈਤ ਸਾਹਿਬ ਦੇ ਜ਼ਰੀਏ ਇਸ ਅੰਦੋਲਨ ਨੂੰ ਖਤਮ ਵੀ ਕਰਨਾ। ਪਲਾਈ ਸਾਹਿਬ, ਇਸ ਨੈਰੇਟਿਵ ਦਾ ਕੀ ਜਵਾਬ ਹੈ ਤੁਹਾਡੇ ਕੋਲ? ਦੇਖੋ, ਗੱਲ ਇੱਕ ਬੜੀ ਪੱਧਰੀ ਸਿੱਧੀ ਹੈ। ਹੁਣ ਤੱਕ
जो घटनाक्रम वापरिया है उसके अनुसार ये गल स्पष्ट तौर पर सामने आ रही है कि जिहड़ियां 32 जां 40 बखो बखरियां जथेबंदियां ने उन्होंने अंदोलन नूं बिल्कुल अपने कंट्रोल विच कीता होया। दूजे पासे टकैत साहब बिल्कुल एक हीरो दे तौर पर जरूर उभरे ने और यूपी ते हरियाणा दे विच उन्होंने अपना एक वक्री किस्म का इमेज भी स्थापित कर लिया, पर यह गल कदे भी संभव नहीं होने वाली कि एक एहोजी थां ते पहुंचा हुआ बंदा गदारी करेगा और किसान मूवमेंट जी है उस तार पीड़ो करन दा जतन करेगा। सरकार वालों 26 जनवरी नूं भी इस नूं इस ढंग दे नाल तार पीड़ो करन दा जतन होया, जे इस नूं मुड़ के फिर ठहराव विच लिया के किसान जथेबंदियां ने जां किसानां दी आपस विचली समझ ने जथेबंदियां दे नेतावां दी आपस विचली समझ ने इस अंदोलन नूं मुड़ के फिर लीह ते पा दित्ता। ठीक है भलाई साहब, एक दो कॉल्स भी ले लईए। हां जी सत श्री अकाल जी, कौन बोल रहे जी, कित्थों बोल रहे जी? हेलो, हां जी सत श्री अकाल जी, कित्थों बोल रहे? असीं अमेरिका तों बोलदे सी। हां, की नाम है जी तुहाडा? अमरिंदर सिंह जी। अमरिंदर सिंह जी स्वागत है तुहाडा। अमरिंदर सिंह जी, सवाल करना चाहुंदे हो कोई? हाँ जी, सो गल इदां कि जो ये संघर्ष का रूप एक महाकुंभ दे विच बदलता जा रहा। हाँ जी, जिदा भी आपां जी जी बोलो बोलो अमरिंदर जी, तुहाडी आवाज़ पहुंच रही साडे कोले। हेलो, हाँ जी, ये महाकुंभ का रूप बनता जा रहा, असी आपदे यूथ नूं अग्नोलेज नहीं कर सके उन्हां दी भावनावां नूं। ये दसो भी संघर्ष यह किस दे खिलाफ लड़िया जा रहा, सरकार दे जां भाजपा दे? जे भाजपा दे खिलाफ आ तां इह उत्थे होने चाहिए ने महापंचायत जिथे वैस्ट बंगाल दे विच इलैक्शन होने ने, ना कि पंजाब दे विच। पंजाब दे विच तां पहलां वी उन्हां दा कोई वजूद है नहीं। सो सानूं इह गल समझनी चाहीदी आ कि इह संघर्ष सिख कौम दा दुनिया भर विच मिलियंस डालर दे हिसाब नाल पैसा लग चुकिया, एनर्जी लग चुकी आ। साढ़े 200 तों वध ਆਲਮੋਸਟ ਚਲੇ ਗਏ ਨੇ ਜ਼ਿਲ੍ਹਾ ਦੇ ਵਿੱਚ, ਅਸੀਂ ਖੜੇ ਕਿੱਥੇ ਆ? ਇਸ ਕਰਕੇ ਹੁਣ ਇਹ ਸਰਕਾਰੀ ਮਹਾਕੁੰਭ ਬਣ ਗਿਆ, ਇਹਨੂੰ ਠੰਡਾ ਪਾ ਕੇ ਇਹ ਬਸ ਹੁਣ ਟਾਲ ਮਟੋਲ ਕਰਨਾ ਚਾਹੁੰਦੇ ਨੇ। ਇਹ ਸਿੱਖ ਕੌਮ ਦੀ ਪਲੀਜ਼ ਇਹਨਾਂ ਨੂੰ ਅੱਗੇ ਅਰਦਾਸ ਆ ਵੀ ਤੁਸੀਂ ਨਰਜੀ ਨਾ ਵੇਸਟ ਕਰੋ, ਸਾਡੇ ਹੋਣਹਾਰ ਯੂਥ ਦੇ ਮੁੰਡੇ ਬੱਚਿਆਂ ਨੂੰ ਨਾ ਜ਼ਿਲ੍ਹਾ ਵਿੱਚ ਚੁਕਾਓ। ਅਸੀਂ ਭਾਰਤ ਦੇ ਇਨਕਲਾਬ ਦੇ ਲਈ ਹੋਰ ਨਹੀਂ ਲੜਨਾ, ਅਸੀਂ ਆਪਦੀ ਹੀ ਗੱਲ ਕਰਨੀ ਹੈ। ਸ਼ੁਕਰੀਆ ਜੀ, ਸ਼ੁਕਰੀਆ ਅਮਰਿੰਦਰ ਜੀ, ਤੁਹਾਡਾ ਸਵਾਲ ਮੈਂ ਲੈ ਰਿਹਾ। ਪਲਾਈ ਸਾਹਿਬ, ਅਮਰਿੰਦਰ ਸਿੰਘ ਦਾ ਸਵਾਲ ਤੁਹਾਨੂੰ ਸੁਣ ਗਿਆ ਹੋਊਗਾ ਪੂਰਾ। ਜੀ, ਮੈਂ ਇੱਕ ਗੱਲ ਜਿਹੜੀ ਕੀਤੀ ਹੈ ਇਹਨਾਂ ਨੇ ਉਹਦੇ ਨਾਲ ਥੋੜੀ ਜਿਹੀ ਮੇਰੀ ਸਹਿਮਤੀ ਨਹੀਂ ਹੈ। ਗੱਲ ਇਹ ਹੈ ਕਿ ਇਹ ਸੰਘਰਸ਼ ਜਿਹੜਾ ਹੈ ਸਿਰਫ ਕਿਸਾਨ ਅੰਦੋਲਨ ਨਾਲ ਸੰਬੰਧਿਤ ਮੁੱਦਿਆਂ ਤੋਂ ਗਾਂਹ ਤੁਰਦਾ ਤੁਰਦਾ ਸਰਕਾਰ ਦੀਆਂ ਮੈੜੀਆਂ ਨੀਤੀਆਂ ਤੇ ਨੀਤ ਦੇ ਮਾਮਲੇ ਤੇ ਤੁਰ ਗਿਆ। ਇੱਕ ਗੱਲ ਜਿਹੜੀ ਕਹੀ ਗਈ ਕਿ ਸ਼ਾਇਦ ਇਹ ਭਾਜਪਾ ਦੇ ਖਿਲਾਫ ਲੜਿਆ ਜਾ ਰਿਹਾ ਅੰਦੋਲਨ ਰਿਹਾ, ਅਸਲ ਵਿੱਚ ਤਾਂ ਇਹ ਗੱਲ ਸਮਝਣ ਦੀ ਲੋੜ ਹੈ ਕਿ ਇਸ ਵੇਲੇ ਰਾਜ ਕਰਨ ਵਾਲੀ ਜਿਹੜੀ ਪਾਰਟੀ ਹੈ RSS ਦੇ ਰਾਹੀਂ ਭਾਜਪਾ ਰਾਜ ਕਰਦੀ ਹੈ ਤੇ ਉਸ ਨੂੰ ਨੀਤੀਆਂ ਜਿਹੜੀਆਂ ਨੇ ਲਾਗੂ ਕਰਨ ਲਈ ਉਹ ਸਰਕਾਰ ਦੀ ਵਰਤੋਂ ਕਰ ਰਹੀ ਹੈ। ਤੇ ਇਹ ਜਿਹੜਾ ਅੰਦੋਲਨ, ਕਿਉਂਕਿ ਸਹੀ ਮਾਇਨਿਆਂ ਦੇ ਵਿੱਚ ਉਹਨਾਂ ਨੀਤੀਆਂ ਦੇ ਵਿਰੋਧ ਦਾ ਅੰਦੋਲਨ ਹੈ ਜਿਹੜੀਆਂ ਨੀਤੀਆਂ ਕਿਸਾਨ ਨੂੰ ਖਤਮ ਕਰਨ ਵਾਲੀਆਂ ਨੇ ਤੇ ਆਮ ਲੋਕਾਂ ਦੇ ਉੱਤੇ ਉਸਦਾ ਅਸਰ ਪਾਉਣ ਵਾਲੀਆਂ ਨੇ। ਸੋ ਇਹ ਗੱਲ ਸਮਝ ਕੇ ਤੁਰਨੀ ਚਾਹੀਦੀ ਹੈ ਕਿ ਹੁਣ ਇਹ ਸਿਰਫ ਨਾ ਕਿਸਾਨਾਂ ਇਕੱਲਿਆਂ ਦਾ ਔਰ ਨਾ ਇਕੱਲੇ ਖਾਸ ਕਿਸੇ ਜਮਾਤ ਦਾ ਜਾਂ ਸਿੱਖਾਂ ਦਾ ਅੰਦੋਲਨ ਨਹੀਂ ਰਹਿ ਗਿਆ, ਵੈਸਟ ਬੰਗਾਲ ਵਾਲੀ ਸਾਈਡ ਤੇ ਜਿੱਥੇ ਚੋਣਾਂ ਹੈਗੀਆਂ ਉੱਥੇ ਕਿਉਂ ਨਹੀਂ ਕਰਦੇ? ਇਹ ਸਵਾਲ ਵੀ ਸੀ ਇਹਨਾਂ ਦਾ। ਦੇਖੋ, ਮਹਾਂਪੰਚਾਇਤ ਵਾਲੀ ਗੱਲ ਜਿਹੜੀ ਹੈ ਉਹ ਲਗਾਤਾਰ ਦੇਖੋ ਜਿੱਥੇ ਜਿੱਥੇ ਕਿਸਾਨ ਜਥੇਬੰਦੀਆਂ ਦਾ ਆਪਣਾ ਜ਼ੋਰ ਹੈ, ਜਿੱਥੇ ਜਿੱਥੇ ਕਿਸਾਨ ਜਥੇਬੰਦੀਆਂ ਮਹਿਸੂਸ ਕਰਦੀਆਂ ਨੇ ਕਿ ਸਾਨੂੰ ਇਸ ਅੰਦੋਲਨ ਨੂੰ ਗਾਂਹ ਤੋਰਨ ਲਈ ਪੜਾਅ ਤੁਰਨਾ ਪੈਣਾ, ਉਸ ਹਾਲ ਦੇ ਵਿੱਚ ਵੱਖਰੋ ਵੱਖਰੇ ਥਾਵਾਂ ਦੇ ਉੱਤੇ ਇਹ ਮਹਾਂਪੰਚਾਇਤਾਂ ਹੋਣਗੀਆਂ। ਹੁਣ ਰਾਜਸਥਾਨ ਦੇ ਵਿੱਚ ਹੋਏਗੀ, ਇਸ ਤੋਂ ਅੱਗੋਂ ਮੱਧ ਪ੍ਰਦੇਸ਼ ਦੇ ਵਿੱਚ ਵੀ ਹੋ ਸਕਦੀ ਆ, ਇਸ ਤੋਂ ਅੱਗੇ ਬੰਗਾਲ ਦੇ ਵਿੱਚ ਵੀ ਹੋ ਸਕਦੀ ਆ। ਭਾਵ ਇਹ ਆ ਕਿ ਕਿਸਾਨਾਂ ਦੇ ਉੱਤੇ ਜਿਸ ਕਿਸਮ ਦਾ ਜ਼ੋਰ ਜ਼ਬਰ ਲਗਾਤਾਰ ਵੱਖੋ ਵੱਖਰੇ ਥਾਵਾਂ 'ਤੇ ਹੋ ਰਿਹਾ ਔਰ ਜਿੱਥੋਂ ਦੇ ਕਿਸਾਨ ਉਸ ਸਾਰੀ ਪੋਲਿਸੀ ਨੂੰ ਸਮਝਣ ਦੇ ਵਿੱਚ ਲੱਗੇ ਹੋਏ ਨੇ ਜਾਂ ਸਮਝ ਰਹੇ ਨੇ,
ਉਹਨਾਂ ਥਾਵਾਂ ਦੇ ਉੱਤੇ ਇਹ ਜਥੇਬੰਦੀਆਂ ਆਪਣੇ ਕੋਲ ਨੂੰ ਅੱਗੇ ਲਿਜਾ ਰਹੀਆਂ ਨੇ। ਠੀਕ ਹੈ, ਹੋਰ ਛੋਟਾ ਜਿਹਾ ਵਕਫਾ ਲਵਾਂਗੇ ਪਲਾਈ ਸਾਹਿਬ, ਵਾਪਸ ਆਵਾਂਗੇ। ਬਹੁਤ ਸਾਰੇ ਸਵਾਲ ਆ ਤੁਹਾਡੇ ਮਨਾਂ ਦੇ ਵਿੱਚ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਤੁਹਾਡੀਆਂ ਫੋਨ ਕਾਲਸ ਅਸੀਂ ਵਿੱਚ ਲੈ ਸਕੀਏ। ਜ਼ਿਆਦਾ ਕਾਲਸ ਨਹੀਂ ਲੈ ਪਾਉਂਦੇ ਅਸੀਂ, ਪਰ ਕੋਸ਼ਿਸ਼ ਫਿਰ ਵੀ ਕਰਾਂਗੇ, ਪਰ ਤੁਹਾਡਾ ਸਵਾਲ ਛੱਡਾਂਗੇ ਕੋਈ ਨਹੀਂ, ਤੁਹਾਡੇ ਸਾਰੇ ਸਵਾਲ ਪੁੱਛਾਂਗੇ। ਪਰ ਇਹ ਇਕੱਲੀ ਕੌਮ ਦਾ ਮਸਲਾ, ਸਿੱਖ ਕੌਮ ਦਾ ਮਸਲਾ ਨਹੀਂ ਹੈਗਾ, ਇਹ ਪੇਟ ਦਾ ਮਸਲਾ ਹੈ ਅਤੇ ਕਾਰਪੋਰੇਟ ਦੇ ਖਿਲਾਫ ਮਸਲਾ। ਪੇਟ ਅਤੇ ਕਾਰਪੋਰੇਟ ਦੀ ਲੜਾਈ ਨੂੰ ਸਮਝੋ, ਇਸ ਨੂੰ ਧਰਮ ਦੀ ਚਾਦਰ ਨਾ ਪਹਿਨਾਓ। ਵਾਪਸ ਆ ਰਹੇ ਇੱਕ ਵਾਰ ਫਿਰ ਤੁਹਾਡਾ ਸਵਾਗਤ ਕਰਦੇ ਹਾਂ ਅੱਜ ਦਾ ਮੁੱਦਾ ਦੇ ਵਿੱਚ। ਅਸੀਂ ਗੱਲਬਾਤ ਕਰ ਰਹੇ ਹਾਂ ਕਿਹੜੀ ਦਿਸ਼ਾ 'ਚ ਕਿਸਾਨ ਅੰਦੋਲਨ। ਗੁਰਮੀਤ ਸਿੰਘ ਪਲਾਹੀ ਸੀਨੀਅਰ ਜਰਨਲਿਸਟ, ਉਹ ਸਾਡੇ ਨਾਲ ਮੌਜੂਦ ਹੈ ਕਿ ਆ ਲਗਾਤਾਰ ਉਹ ਲਿਖਦੇ ਰਹਿੰਦੇ ਆ ਪਿੰਡਾਂ 'ਤੇ, ਪੇਂਡੂ ਆਰਥਿਕਤਾ 'ਤੇ ਲਿਖਦੇ ਰਹਿੰਦੇ ਆ, ਪਿੰਡਾਂ ਵਾਲੇ ਭਾਰਤ 'ਤੇ ਲਿਖਦੇ ਰਹਿੰਦੇ ਆ, ਪਿੰਡਾਂ ਵਾਲੇ ਭਾਰਤ ਦੀ ਗੱਲ ਕਿੰਨੀ ਹੁੰਦੀ ਆ, ਸਵਾਲ ਅਸੀਂ ਲਗਾਤਾਰ ਉਹਨਾਂ ਨੂੰ ਕਰ ਰਹੇ ਹਾਂ। ਕੌਲ ਵੀ ਪਲਾਈ ਸਾਹਿਬ ਇੱਕ ਦੋ ਲੈ ਲਈਏ ਨਾਲ ਜੀ ਸਰ ਆਪਾਂ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਜੀ, ਕਿੱਥੋਂ ਬੋਲ ਰਹੇ ਜੀ? ਸਤਿ ਸ਼੍ਰੀ ਅਕਾਲ ਜੀ, ਮੈਂ ਕਮਲ ਰੰਧਾਵਾ ਬੋਲਦੀ ਹਾਂ, ਮੈਂ ਟੈਕਸਸ ਯੂਐਸਏ ਤੋਂ ਬੋਲ ਰਹੀ ਹਾਂ। ਹਾਂਜੀ ਹਾਂਜੀ, ਤੁਸੀਂ ਆਪਣਾ ਸਵਾਲ ਕਰ ਸਕਦੇ ਹੋ ਕਮਲ ਜੀ, ਸਵਾਗਤ ਹੈ ਤੁਹਾਡਾ। ਮੇਰਾ ਸਵਾਲ ਇਹ ਹੈ ਕਿ ਮੈਂ ਜਦੋਂ ਦਾ ਇਹ ਅੰਦੋਲਨ ਚੱਲਿਆ ਹੋਇਆ, ਮੈਂ ਇਹਦੇ ਨਾਲ ਜੁੜੀ ਹੋਈ ਹਾਂ। ਮੈਨੂੰ ਜਿਹੜਾ ਮੈਂ ਪੰਜਾਬ 'ਤੇ ਮੈਂ ਦੇਖਿਆ ਨਹੀਂ ਹੈਗਾ, ਮੈਂ ਯੂਪੀ 'ਤੇ ਹੈਗੀ ਹਾਂ, ਪਰ ਮੈਨੂੰ ਬਹੁਤ ਹੀ ਜਿੱਦਾਂ ਪਿਆਰ ਹੈ ਪੰਜਾਬ ਦੇ ਨਾਲ, ਆਈ ਡੋਂਟ ਨੋ ਵਾਈ। ਅਤੇ ਮੈਂ ਸਿਰਫ ਆਪਣੇ ਆਈਡੀਆ ਕਰਦੀ ਹਾਂ ਕਿ ਦੀਪ ਸਿੱਧੂ ਲੱਖਾ ਸਿਧਾਣਾ, ਦੇ ਆਰ ਗੁੱਡ ਪਰਸਨ, ਦੇ ਆਰ ਐਜੂਕੇਟਿਡ ਪਰਸਨ, ਐਂਡ ਦੇ ਆਰ ਗੁੱਡ। ਉਹਨਾਂ ਨੂੰ ਅੱਗੇ ਆਉਣਾ ਚਾਹੀਦਾ, ਇਸ ਅੰਦੋਲਨ ਦੀ ਨੂੰ ਲੀਡ ਕਰਨਾ ਚਾਹੀਦਾ। ਉਹ ਜਿਹੜੇ ਲੀਡ ਕਰਦੇ ਨੇ, ਉਹ ਆਈ ਰਿਸਪੈਕਟਡ ਦੈਮ, ਦੇ ਆਰ ਮਾਈ ਲਾਈਕ ਡੈਡ, ਮਾਈ ਗ੍ਰੈਂਡਪਾ, ਬਟ ਮੈਨੂੰ ਨਹੀਂ ਲੱਗਦਾ ਕਿ ਉਹ ਇਸ ਮਸਲੇ ਦਾ ਹੱਲ ਕਰ ਸਕਣਗੇ। ਦਿਸ ਮਾਈ ਸਜੈਸ਼ਨ। ਕਮਲ ਜੀ ਠੀਕ ਹੈ, ਤੁਹਾਡੀ ਸਲਾਹ ਦੇਣ ਦਾ ਹੱਕ ਸਾਰਿਆਂ ਨੂੰ ਹੈਗਾ, ਪਰ ਮੇਰਾ ਇੱਕ ਸਵਾਲ ਹੈਗਾ, ਇਹ ਮਸਲਾ ਤਾਂ ਖੇਤੀ ਕਾਨੂੰਨਾਂ ਦਾ, ਅਸੀਂ ਦੀਪ ਸਿੱਧੂ ਤੇ ਲੱਖਾ ਸਿਧਾਣਾ ਹਰਾਣਾ ਜੋੜ ਰਹੇ ਹਾਂ, ਇਉਂ ਨਹੀਂ ਲੱਗਦਾ ਤੁਹਾਨੂੰ? ਨਹੀਂ, ਦੀਪ ਸਿੱਧੂ ਤੇ ਲੱਖਾ ਦਾ ਸੇਮ ਥਿੰਗ ਦੇ ਟਾਕਿੰਗ, ਕਿ ਆਪਣੇ ਹੱਕ ਸਾਨੂੰ ਮਿਲਣੇ ਚਾਹੀਦੇ ਨੇ, ਰਾਈਟ? ਉਹ ਤੇ ਇਹੀ ਗੱਲ ਕਰਦੇ ਨੇ ਕਿ ਆਪਣੇ ਹੱਕ ਸਾਨੂੰ, ਸਾਡੇ ਹੱਕ ਮਿਲਣੇ ਚਾਹੀਦੇ। ਹੋਰ ਉਹ ਡਿਫਰੈਂਟ ਗੱਲ ਤਾਂ ਉਹ ਕਰਦੇ ਨਹੀਂ ਹੈਗੇ। ਤੁਹਾਨੂੰ ਇਹ ਨਹੀਂ ਲੱਗਦਾ, ਕਿ ਲਾਲ ਕਿਲਾ ਵਾਲਾ ਜਿਹੜਾ ਐਪੀਸੋਡ ਹੋਇਆ, ਉਹਦੇ ਨਾਲ ਇਸ ਅੰਦੋਲਨ ਨੂੰ ਡਾਈਵਰਟ ਕਰ ਦਿੱਤਾ ਗਿਆ, ਇੱਕ ਧਰਮ ਦੀ ਚਾਦਰ ਪਹਿਨਾ ਦਿੱਤੀ ਗਈ ਹੈ, ਜਿਹੜਾ ਜਦ ਕਿ ਪੇਟ ਦੀ ਲੜਾਈ ਹੈ, ਢਿੱਡ ਦੀ ਲੜਾਈ ਹੈ? No, that is wrong. ਇਹ ਤੁਸੀਂ ਬਹੁਤ ਗਲਤ ਕਹਿ ਰਹੇ ਹੋ। ਕੋਈ ਰੋਂਗ, ਕਿਸੇ ਨੇ ਕੁਛ ਗਲਤ ਨਹੀਂ ਕੀਤਾ ਹੋਗਾ, ਕੁਛ ਨਹੀਂ ਗਲਤ ਹੋਇਆ। ਇਹ ਇਹ ਪੋਲਿਟਿਕਸ ਦਾ ਖੇਡ ਰਹੇ ਨੇ, ਪੋਲਿਟਿਕਸ ਨੇ ਉਹਨੂੰ ਬਹੁਤ ਗੰਦਾ ਬਣਾਤਾ। ਉਹਨਾਂ ਨੇ ਚੰਗਾ ਕੰਮ ਕੀਤਾ ਤੁਹਾਨੂੰ ਲੱਗਦਾ ਕਮਲ ਜੀ? ਯਾ ਠੀਕ, ਜੋ ਆਈ ਡੋਂਟ ਨੋ, ਆਈ ਨੋ ਜੱਜ, ਪਰ ਉਹਨਾਂ ਨੇ ਕੋਈ ਬੈਡ ਵਰਕ ਨਹੀਂ ਕੀਤਾ, ਕਿਸੇ ਨੂੰ ਕਿਲ ਨਹੀਂ ਕੀਤਾ, ਕਿਸੇ ਦਾ ਕੁਛ ਨਹੀਂ ਕੀਤਾ। ਉਹਨਾਂ ਨੇ ਇੱਕ ਨਿਸ਼ਾਨ ਸਾਹਿਬ ਚੜਾਤਾ, ਫਿਰ ਕੀ ਹੋ ਗਿਆ? ਇਸ ਨੋ ਬਿਗ ਬਿਗ ਨਥਿੰਗ ਇਜ਼ ਰੋਂਗ। ਅਸੀਂ ਇਹ ਇਦਾਂ ਕਰਦੇ ਨੇ ਸਾਡੇ ਬਜ਼ੁਰਗ, ਕਿਉਂ ਇਦਾਂ ਇੰਨਾ ਬਹੁਤ ਜ਼ਿਆਦਾ ਗਲਤ ਕਹਿ ਰਹੇ ਉਹਨਾਂ ਨੂੰ, ਕਿਉਂ ਇਦਾਂ ਕਰਦੇ ਨੇ? ਚਲੋ ਕਮਲ ਜੀ, ਮੈਂ ਤੁਹਾਡਾ ਸਵਾਲ ਲੈ ਰਿਹਾ ਕਮਲ। ਉਹ ਜਿਹੜਾ ਆਮ ਸੌਰੀ, ਜਿਹੜਾ ਉਹ ਮੁੰਡਾ ਦੀ ਡੈਥ ਹੋ ਗਈ ਆ, ਉਹ ਮੇਰਾ ਰਿਲੇਟਿਵ ਸੀਗਾ। ਤੁਸੀਂ ਨਵਰੀਤ ਦੀ ਪਹਿਲਾਂ ਵਿਆਹ ਹੋਇਆ, ਨਵਰੀਤ ਦੀ ਗੱਲ ਕਰ ਰਹੇ ਹੋ ਤੁਸੀਂ? ਯਾ, ਉਹ ਤਾਂ 1 ਸਾਲ ਪਹਿਲਾਂ ਵਿਆਹ, ਸਿਰਫ 3 ਮੰਥ ਉਹ ਟੁਗੇਦਰ ਰਹੇ ਨੇ। ਕੱਲਾ ਕੱਲਾ ਬੇਟਾ ਆਪਣੇ ਮਾਪਿਆਂ ਦਾ, ਇੱਕ ਉਹਦੀ ਭੈਣ, ਉਹ ਵੀ ਕੈਨੇਡਾ, ਉਹ ਵਿਚਾਰੀ ਆਖਰੀ ਟਾਈਮ ਆਪਣੇ ਬ੍ਰਦਰ ਦਾ ਮੂੰਹ ਨਹੀਂ ਦੇਖ ਸਕੀ, ਵੋਟੀ ਉੱਥੋਂ ਨਹੀਂ ਆ ਸਕੀ ਆਪਣੇ ਹਸਬੈਂਡ ਨੂੰ ਦੇਖਣ ਵਾਸਤੇ। ਇਹ ਸਭ ਇਹਨਾਂ ਦੀ ਪੋਲਿਟਿਕਸ ਸੀਗੀ। ਨਹੀਂ, ਸਾਨੂੰ ਅਫਸੋਸ ਹੈ ਜੀ, ਅਫਸੋਸ ਹੈ ਸਾਨੂੰ ਇਸ ਗੱਲ ਦਾ। ਇਨਸਾਫ ਇਨਸਾਫ ਮਿਲਣਾ ਚਾਹੀਦਾ। ਮੇਰਾ ਆਪਣਾ ਕਹਾੜਾ ਆਪਣਾ ਬੱਚਾ ਸੀਗਾ ਉਹ। ਨਹੀਂ, ਸਾਨੂੰ ਬੜਾ ਅਫਸੋਸ ਹੈ ਜੀ। ਉਹਨੇ ਗਲਤ ਕੀਤਾ, ਉਹ ਅੰਦੋਲਨ 'ਚ ਗਿਆ ਸੀਗਾ, ਉਹਨੂੰ ਗੋਲੀ ਮਾਰ ਕੇ ਮਾਰਤਾ। ਇੱਦਾਂ ਕਿਉਂ ਕਰਦੇ ਲੋਕ? ਸਭ ਮਿਲੇ ਹੋਏ ਨੇ, ਸਭ ਗਲਤ ਨੇ, ਸਭ ਗਲਤ ਨੇ। ਤੁਹਾਡੇ ਭਾਵਨਾਵਾਂ ਨੂੰ ਅਸੀਂ ਸਮਝਦੇ ਹਾਂ ਕਮਲ ਜੀ। ਮੈਂ ਤੁਹਾਡਾ ਸਵਾਲ ਹੀ ਲੈ ਰਿਹਾ ਪਲਾਈ ਸਾਹਿਬ ਤੋਂ ਕਮਲ ਜੀ। ਤੁਸੀਂ ਆਪਣੇ ਆਪ ਨੂੰ ਸੰਭਾਲੋ, ਬਹੁਤ ਧੰਨਵਾਦ ਤੁਹਾਡਾ, ਬਹੁਤ ਧੰਨਵਾਦ। ਥੈਂਕ ਯੂ, ਯੂ ਅੰਡਰਸਟੈਂਡ। ਪਲਾਈ ਸਾਹਿਬ, ਇਹਨਾਂ ਦਾ ਸਵਾਲ ਭਾਵਨਾਵਾਂ ਨਾਲ ਜੁੜਿਆ ਹੋਇਆ, ਪਲਾਈ ਸਾਹਿਬ ਇਹਨਾਂ ਨੂੰ ਕੀ ਜਵਾਬ ਦਿਓਗੇ ਤੁਸੀਂ? ਕਮਲ ਜੀ, ਜਿਹੜਾ ਸਵਾਲ ਇਹਨਾਂ ਨੇ ਖੜਾ ਕੀਤਾ, ਇਹਨਾਂ ਨੇ ਕਿਹਾ ਕਿ ਕੋਈ ਡਾਇਵਰਜ਼ਨ ਨਹੀਂ ਹੋਈ ਅੰਦੋਲਨ ਨੂੰ, ਯੂਥ ਨੂੰ ਅੱਗੇ ਲਿਆਉਣਾ ਚਾਹੀਦਾ, ਅਤੇ ਇਹਨਾਂ ਨੇ ਜਿਹੜਾ ਜ਼ਿਕਰ ਕੀਤਾ ਦੀਪ ਸਿੱਧੂ ਅਤੇ ਲੱਖਾ ਸਿਧਾਣਾ ਦਾ, ਉਹ ਕਹਿੰਦੇ ਉਹਨਾਂ ਹੱਥ ਅੰਦੋਲਨ ਦੀ ਵਾਗਡੋਰ ਦੇ ਦੇਣੀ ਚਾਹੀਦੀ ਹੈ, ਉਹਨਾਂ ਨੂੰ ਨੁਮਾਇੰਦਗੀ ਦੇ ਦੇਣੀ ਚਾਹੀਦੀ, ਅੱਗੇ ਲਿਆਉਣਾ ਚਾਹੀਦਾ। ਪਲਾਈ ਸਾਹਿਬ, ਤੁਹਾਡਾ ਇਹਨਾਂ 'ਤੇ ਟੇਕ ਸਰ। ਕੇਪੀ ਸਿੰਘ ਜੀ, ਬੜੀ ਮਨਭਾਗੀ ਘਟਨਾ ਵਾਪਰੀ ਹੈ 26 ਜਨਵਰੀ ਵਾਲੇ ਦਿਨ। ਮੇਰੀ ਸਮਝ ਵਿੱਚ ਇਹ ਆ ਕਿ ਜਿਵੇਂ ਦੁਸ਼ਮਣ ਦੀਆਂ ਫੌਜਾਂ ਨੂੰ ਟਰੈਪ ਕਰਨ ਦਾ ਯਤਨ ਕੀਤਾ ਜਾਂਦਾ, ਇੱਕ ਵੱਖਰੀ ਦਿਸ਼ਾ ਵਿੱਚ ਲਿਜਾ ਕੇ ਉਹਨਾਂ ਨੂੰ ਆਪਣੇ ਜਾਲ ਦੇ ਵਿੱਚ ਫਸਾਉਣ ਦਾ ਯਤਨ ਕੀਤਾ ਜਾਂਦਾ, ਇਸ ਕਿਸਮ ਦੀ ਗੱਲ ਜਿਹੜੀ ਹੈ 26 ਜਨਵਰੀ ਵਾਲੇ ਦਿਨ ਸਰਕਾਰ ਵੱਲੋਂ ਕੀਤੀ ਗਈ। ਇਸ ਅੰਦੋਲਨ ਦੇ ਵਿੱਚ ਦੋ ਫਾੜ ਪਾਉਣ ਦੀ ਖਾਤਰ ਔਰ ਇਸ ਅੰਦੋਲਨ ਨੂੰ ਫੇਲ ਕਰਨ ਦੇ ਲਈ ਸਰਕਾਰ ਜਿਹੜੀ ਹੈ
उस दिन इवें कच्छा बचा रही थी कि असी कामयाब हो गए हाँ और देश का गोदी मीडिया जिहड़ा है किस ढंग दे नाल उह जी सारे घटनाक्रम दिखा रहा सी। इस घटनाक्रम नूं जां किसान अंदोलन नूं ना उसने पहला 26 जनवरी तो पहला और ना 26 जनवरी तो बाद दीआं जिहड़ीआं हुण सारीआं घटनावां वापरदीआं ने उहनां नूं दिखाउण दा यतन कीता। भावे आ कि सरकार एक गिणे मिथे ढंग दे नाल इस अंदोलन नूं खत्म करन दे राह ते तुरी हुई है। दूसरी गल यह है कि नौजवानों का इस अंदोलन दे विच बड़ा वड्डा योगदान है, उन्हां दे विच जोश है, पर इस वेले जोश तो वध होश नाल सारा काम करन दी लोड़ महसूस हुंदी है। क्योंकि जे असीं इह कहिंदे आ वी असीं इस नूं इक धिर दे नाल जोड़ के इस अंदोलन नूं लड़ांगे ते सरकार तां पहले ही इह गल चाहुंदी आ कि इस दे उत्ते खालिस्तान जां इस नूं नक्सलवाड़ी जां इस नूं कम्युनिस्टां दा अंदोलन बना के असीं इस नूं खत्म कर दईए, तार पीड़ो कर दईए। जे किसानां दे मुद्दे नूं जिहड़ा कि बहुत गंभीर मुद्दा है, जिहड़ा कि हुण एक जनतक लहर दे वांगर तुरिया होया और जिस किस्म दी मूवमेंट 1947 तो पहला तक कदे इस किस्म दी मूवमेंट बनी होएगी, पर आजादी तो बाद इस किस्म दी मूवमेंट कदे भी देखण नूं नहीं मिली। सो इस मूवमेंट नूं समझण लई और इस नूं सांभण लई सानूं तजर्बेकार उन्हां लोकां दी लोड़ है जिहड़े किसान संघर्ष नूं जां इस अंदोलन नूं चला सकदे होण। इस गल दे विच कोई दो रामां नहीं हैगियां कि जे साडे कोल पंजाब दे 32 किसान यूनियनां उत्थे बैठियां ने उहदे विच वक्खो वक्खरी सोच वाले लोक बैठे ने, नौजवान भी बैठे ने, बजुर्ग भी बैठे ने, उम्र दराज लोग भी बैठे ने, ते ए सारे अपने तजर्बे दे आधार दे उत्ते सरकार दे नाल जिहड़ियां 11 मीटिंग्स होईयां ने। ਪਲਾਈ ਸਾਹਿਬ ਪਲਾਈ ਸਾਹਿਬ ਕਾਲ ਹੋਰ ਲੈ ਲਈਏ, ਮੈਂ ਤਾਂ ਰੋਕ ਰਿਹਾ, ਮਾਫ ਕਰਨਾ ਪਲਾਈ ਸਾਹਿਬ, ਕਾਲ ਹੋਰ ਲੈ ਲਈਏ। ਹਾਂਜੀ ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਜੀ, ਕਿੱਥੋਂ ਬੋਲ ਰਹੇ ਜੀ? ਹਾਂਜੀ ਮੈਂ ਡਾਕਟਰ ਬਾਜਵਾ ਬੋਲ ਰਿਹਾ ਜੀ, ਸ਼ਿਕਾਗੋ ਤੋਂ। ਹਾਂਜੀ ਸਵਾਗਤ ਹੈ ਜੀ ਡਾਕਟਰ ਬਾਜਵਾ, ਤੁਸੀਂ ਸਵਾਲ ਕਰ ਸਕਦੇ ਹੋ ਸਰ ਆਪਣਾ। ਹਾਂਜੀ ਹਾਂ, ਮੈਂ ਥੋੜ੍ਹਾ ਜਿਹਾ, ਬਾਕੀ ਤਾਂ ਆਪਾਂ ਨੂੰ ਹੁਣੇ ਪਤਾ ਹੀ ਆ ਜੋ ਇਹ ਗੌਰਮੈਂਟ ਕੀ ਕਹਿ ਰਹੀ ਆ ਆਪਣੇ ਸਟੈਂਡ 'ਤੇ ਆ, ਦੂਜਾ ਕੋਈ ਅੰਦੋਲਨ ਜੀਵੀ ਕਹਿ ਰਹੇ ਹਾਂ ਪਰ ਜੀਵੀ ਉਹ ਚੀਜ਼ਾਂ ਠੀਕ ਨਹੀਂ ਹੈ। ਪਰ ਮੈਂ ਥੋੜ੍ਹਾ ਜਿਹਾ ਉਦੋਂ ਅੱਗੇ ਚੱਲਦਾ ਕਿਉਂਕਿ ਉਹ ਪੈਰਾਸਾਈਟ ਤਾਂ ਬਿਲਕੁਲ ਨਹੀਂ ਕਹਿਣਾ ਚਾਹੀਦਾ। ਅਗਰ ਕਿਸੇ ਹੋਰ ਕੰਟਰੀ 'ਚ ਹੁੰਦਾ ਤਾਂ ਮੋਦੀ ਸਾਹਿਬ, ਮੈਂ ਉਹਨਾਂ ਦਾ ਬੜਾ ਆਦਰ ਮਾਨ ਕਰਦਾ, ਪਰ ਉਹ ਮਾਫ਼ੀ ਡਿਜ਼ਰਵ ਕਰਦੇ ਆ ਇੰਡੀਅਨ ਲੋਕਾਂ ਤੋਂ ਇਸ ਇਸ਼ੂ 'ਤੇ। ਚਲੋ ਹੁਣ ਅੱਗੇ ਚੱਲਦੇ ਹਾਂ। ਦੇਖੋ ਇਸ ਇਸ਼ੂ ਨੂੰ ਇਹ ਬਹੁਤ ਥੋੜ੍ਹੀ ਇਕਨੋਮਿਕਸ ਨਾਲ ਜੋੜ ਕੇ ਇਹਨੂੰ ਦੇਖਣ ਦੀ ਲੋੜ ਹੈ। ਗੌਰਮੈਂਟ ਇਹ ਕਹਿ ਰਹੀ ਹੈ ਵੀ ਅਸੀਂ MSP ਨਹੀਂ ਦੇ ਸਕਦੇ ਕਿਉਂਕਿ FCI 'ਤੇ ਬੜਾ ਕਰਜ਼ਾ ਉੱਠ ਜਾਂਦਾ, ਉਹ ਸਾਨੂੰ ਉਹ ਫੂਡ ਰੱਖਣਾ ਪੈਂਦਾ, ਸਾਡੇ ਕੋਲ ਫੂਡ ਬੜਾ ਸਰਪਲਸ ਆ ਜਾਂਦਾ, ਤਾਂ ਇਸ ਕਰਕੇ ਸਾਡਾ ਬਫਰ ਸਟਾਕ ਤੋਂ ਡਬਲ ਹੋ ਗਏ ਹਾਂ। ਪਰ ਇਸ ਕਰਕੇ ਫਾਰਮਰ ਦੀ ਕੀਮਤ ਨਹੀਂ ਘਟਾਉਣੀ ਚਾਹੀਦੀ। ਅਗਰ ਅੱਜ FCI ਇਹ ਕਹਿ ਰਹੀ ਹੈ ਤਾਂ ਜਦੋਂ ਪੁਰਾਣੇ ਨਵੇਂ ਟ੍ਰੇਡਰ ਆ ਜਾਣਗੇ ਇੰਡੀਪੈਂਡੈਂਟ, ਉਹ ਕੀ ਕਰਨਗੇ? ਹੁਣ ਮੈਂ ਇਸ ਗੱਲ ਤੋਂ ਅੱਗੋਂ ਚੱਲਦਾ ਵੀ ਦੇਖੋ ਗੌਰਮੈਂਟ ਇਹ ਕਹਿ ਰਹੀ ਹੈ, ਜਿਹੜਾ ਐਕਚੁਲੀ ਜੇ ਉਹ ਪੜ੍ਹੀਏ ਤਾਂ ਪ੍ਰੋਬਲਮ ਇਸ ਦਿਸ MSP ਪੂਰੇ ਢੰਗ ਨਾਲ ਲੱਗੀ ਨਹੀਂ, ਜਿਵੇਂ ਲੱਗੀ ਹੈ ਉਹ ਵੀ ਗੌਰਮੈਂਟ ਦੇਣ ਤੋਂ ਤਕਲੀਫ ਮੰਨ ਰਹੀ ਹੈ। ਔਰ ਉਹ ਕਰਨਾ ਕੀ ਚਾਹੁੰਦੀ ਹੈ ਵੀ, ਹਾਂਜੀ ਬੋਲੋ ਬੋਲੋ। ਹਾਂਜੀ, ਇੱਕ ਉਹਦੇ 'ਚ ਹੈ ਕਿ ਜਦੋਂ FCI ਕੋਲ ਫੂਡ ਆ ਗਿਆ, ਉਹ ਕਹਿ ਰਿਹਾ ਜੀ ਜਦੋਂ ਸਾਡੇ ਕੋਲ ਓਵਰ ਸਟਾਕ ਹੁੰਦਾ ਅਸੀਂ ਮਾਰਕੀਟ 'ਚ ਸੁੱਟਦੇ ਹਾਂ ਘੱਟ ਪ੍ਰਾਈਸ 'ਤੇ। ਅਰੇ ਇਨਸਾਨੋ, ਇਹਦਾ ਇਹ ਮਤਲਬ ਤਾਂ ਨਹੀਂ ਹੈ ਵੀ ਜਿਹੜਾ ਮੈਂ ਕੋਈ ਚੀਜ਼ ਵੇਚੀ ਆ, ਜਿਹੜੀ ਮੈਂ ਚੀਜ਼ ਪੈਦਾ ਕੀਤੀ ਹੈ, ਮੈਨੂੰ ਤੁਸੀਂ ਘੱਟ ਦਿਓ। ਤੁਸੀਂ ਗੌਰਮੈਂਟ ਵਾਲੇ ਲੋਕਾਂ ਦੇ ਘਰੋਂ ਦੇਖੋ, ਐਕਚੁਲੀ ਇਹਦਾ ਸਲਿਊਸ਼ਨ ਬਹੁਤ ਸਿੰਪਲ ਹੈ ਜੀ। ਸਲਿਊਸ਼ਨ ਇਹ ਹੈ, ਇਹ ਵਾਕਈ ਲੀਗਲਾਈਜ਼ ਹੋਣੀ ਚਾਹੀਦੀ ਹੈ ਐਂਡ ਕ੍ਰਿਮੀਨਲਾਈਜ਼ ਹੋਣੀ ਚਾਹੀਦੀ ਹੈ। ਉਹ ਕਿਵੇਂ? ਜਿਹੜਾ ਕਿਸਾਨ ਦੀ MSP ਹੈ ਉਹਨੂੰ ਨਾ ਤਾਂ ਗੌਰਮੈਂਟ ਉਦੋਂ ਥੱਲੇ ਵੇਚੇ, ਨਾ FCI ਵੇਚੇ, ਨਾ ਕੋਈ ਟ੍ਰੇਡਰ ਖਰੀਦੇ ਥੱਲੇ। ਕਿਉਂਕਿ ਜੇ FCI ਥੱਲੇ ਵੇਚਦੀ ਹੈ ਉਹਨੂੰ ਵੀ ਕ੍ਰਿਮੀਨਲ ਐਕਟ ਦੇ ਵਿੱਚ ਪਾਓ। ਜਿਹੜਾ ਟ੍ਰੇਡਰ ਕੱਟ ਲਵੇ, ਜਿਹੜੇ ਨੈਸ਼ਨਲ ਸਿਕਿਉਰਿਟੀ ਐਕਟ ਹੈ, ਫੂਡ ਸਿਕਿਉਰਿਟੀ ਐਕਟ, ਇਹਦੇ ਵਿੱਚ ਲਿਆ ਕੇ ਉਹ ਜਿਹੜੀਆਂ ਕੋਈ ਟਾਡਾ ਜਾਂ ਦੂਜੀਆਂ, ਉਹਨਾਂ ਦੇ ਥੱਲੇ ਇਹਨਾਂ ਨੂੰ ਕ੍ਰਿਮੀਨਲਾਈਜ਼ ਕਰਨਾ ਚਾਹੀਦਾ। ਮੈਂ ਇੱਕ ਐਗਜ਼ਾਮਪਲ ਦੇਣਾ, 1966 ਦੇ ਵਿੱਚ, ਜਿਹੜੇ ਲੋਕ ਨਹੀਂ ਜਾਣਦੇ, ਧਰਮਵੀਰ ICS ਗਵਰਨਰ ਆਏ ਸੀ ਪੰਜਾਬ 'ਚ। ਜਦੋਂ ਹਰਿਆਣਾ ਪੰਜਾਬ ਟੁੱਟਿਆ, ਦੋਨਾਂ ਸਟੇਟਾਂ 'ਚ ਬਿਜ਼ਨਸਮੈਨਾਂ ਨੇ ਉਹ ਘਿਓ ਨੂੰ ਬਹੁਤ ਨੱਪ ਲਿਆ, ਹੋਰ ਚੀਜ਼ਾਂ ਨੱਪ ਲੀਆਂ।
ਉਹ ਦਿੱਲੀ ਤੋਂ ਉਹਦੀ ਨਵੀਂ ਪੋਸਟਿੰਗ ਹੋਈ ਉੱਥੇ 1 ਮਹੀਨੇ ਦੇ ਵਿੱਚ ਉਹਨੇ ਨਾਰਮਲਾਈਜ਼ ਕਰ ਦਿੱਤਾ। ਮੈਂ ਉਦੋਂ ਸਟੂਡੈਂਟ ਸੀਗਾ ਲੁਧਿਆਣੇ, ਇਹ ਯੂਥ ਮੈਨੂੰ ਇਹ ਸਾਰੀਆਂ ਗੱਲਾਂ ਦਾ ਪਤਾ। ਹੁਣ ਚੀਜ਼ ਇਹ ਹੈ, ਇੰਡੀਆ ਗਵਰਨਮੈਂਟ ਕਿਉਂ ਨਹੀਂ ਕਰ ਰਹੀ? ਕੇ ਪੀ ਸਿੰਘ ਜੀ, ਇਹ ਵੋਟ ਪੋਲੀਟਿਕਸ ਹੈ, ਵੋਟ ਪੋਲੀਟਿਕਸ। ਔਰ ਇਹ ਕਿਸਾਨ ਨੂੰ ਗਰੀਬ ਰੱਖ ਕੇ ਗਵਰਨਮੈਂਟ ਨੂੰ ਇਹ ਫਾਇਦਾ ਹੈ, ਕਰੋੜਾਂ ਲੱਖਾਂ ਕਰੋੜਾਂ 75 ਸਾਲ 'ਚ ਅਸੀਂ ਰੋਂਗ ਪੋਲਿਸੀ ਦੇ ਨਾਲ ਰੱਖ ਕੇ ਉਹਨਾਂ ਦਾ ਪੈਸਾ ਖਾ ਗਏ। ਔਰ ਉਹ ਜਿਹੜੇ ਗਰੀਬ ਲੋਕ ਹੈ, ਮੈਨੂੰ ਉਹਨਾਂ ਨਾਲ ਵੀ ਸਿਮਤੀ ਹੈ, ਇੰਡੀਅਨ ਕੰਜ਼ਿਊਮਰ ਗਰੀਬ ਨਾਲ ਮੈਨੂੰ ਬਹੁਤ ਸਿਮਤੀ ਹੈ। ਪਰ ਉਸ ਨੂੰ ਸਸਤਾ ਫੂਡ ਦੇਣ ਦੇ ਵਾਸਤੇ ਇਕੱਲਾ ਜ਼ਿੰਮੇਵਾਰ ਜਾਂ ਜਿਹੜਾ ਬਰਡਨ ਆ ਉਹ ਕਿਸਾਨ 'ਤੇ ਨਹੀਂ ਪੈਣਾ ਚਾਹੀਦਾ। ਉਹ ਗਵਰਨਮੈਂਟ ਆਫ ਇੰਡੀਆ ਉਹਨਾਂ ਨੂੰ ਸਬਸਿਡਾਈਜ਼ ਕਰਕੇ ਦੇਵੇ, ਇਹਨਾਂ ਨੂੰ ਪ੍ਰੋਪਰ ਪਲੇਸ 'ਚ ਕਰੇ। ਔਰ ਐਫ ਸੀ ਆਈ ਅਗਰ ਖਤਮ ਵੀ ਕਰਨੀ ਹੈ ਤਾਂ ਉਹਦੇ ਨਾਲ ਕੋਈ ਲੰਮਾ ਚੌੜਾ ਨਹੀਂ ਫਰਕ ਪੈਣਾ। ਜਿਹੜਾ ਵੀ ਬੰਦਾ ਫੂਡ ਖਰੀਦਦਾ ਉਹ ਬਰਾਬਰ ਖਰੀਦੇ। ਅਗਰ ਐਫ ਸੀ ਆਈ ਰਵੇ ਬੜੀ ਖੁਸ਼ੀ ਨਾਲ ਰਵੇ, ਸਸਤਾ ਡੰਪ ਨਾ ਕਰੇ ਮਾਰਕੀਟ, ਇਹ ਕੋਈ ਆਰਗੂਮੈਂਟ ਨਹੀਂ ਹੈ। ਸੋ ਇਸ ਕਰਕੇ ਮੈਂ ਦੱਸਦਾ ਹੋਏਗਾ ਕੀ, ਅੱਜ ਹੋ ਜਾਵੇ 5 ਸਾਲਾਂ ਨੂੰ ਹੋ ਜਾਵੇ, ਕੰਜ਼ਿਊਮਰ ਪ੍ਰਾਈਸਿਸ ਇੰਡੀਆ ਦੇ ਵਿੱਚ ਵਧਣਗੀਆਂ, ਕਿਉਂਕਿ ਵਧਣੀਆਂ ਵੀ ਚਾਹੀਦੀਆਂ ਹੈ। ਕਿਸਾਨ ਨੂੰ ਉਹਦੇ ਪ੍ਰੋਪਰ ਪੈਸੇ ਦਿਓ, ਹਰ ਮਿਡਲ ਕਲਾਸ ਦੂਜੀ ਕੋਲ ਪੈਸੇ ਚੰਗੇ ਹੈ, ਕਿਉਂਕਿ ਗਵਰਨਮੈਂਟ ਦੀ ਕਹਿਣੀ ਅਤੇ ਕਰਨੀ 'ਚ ਬਹੁਤ ਫਰਕ ਹੈ। ਚਲੋ ਠੀਕ ਠੀਕ ਹੈ ਡਾਕਟਰ ਬਾਜਵਾ, ਤੁਸੀਂ ਬੜੇ ਇੰਪੋਰਟੈਂਟ ਸੁਝਾਅ ਦਿੱਤੇ ਆ, ਬਹੁਤ ਧੰਨਵਾਦ ਤੁਹਾਡਾ ਡਾਕਟਰ ਬਾਜਵਾ। ਹਾਂਜੀ, ਡਾਕਟਰ ਬਾਜਵਾ ਖੁਦ ਪੀ ਏ ਸਟੂਡੈਂਟ ਹੈ ਅਤੇ ਇਹਨਾਂ ਨੂੰ ਪਤਾ ਹੈ ਕਿ ਖੇਤੀ ਦੇ ਮੁੱਦੇ ਕੀ ਹੈਗੇ ਆ ਅਤੇ ਕਿਸਾਨਾਂ ਦੇ ਮੁੱਦੇ ਕੀ ਹੈਗੇ ਅਤੇ ਸਰਕਾਰ ਕਿਸ ਤਰੀਕੇ ਨਾਲ ਸੋਚਦੀ ਹੈ। ਜਿਸ ਤਰੀਕੇ ਨਾਲ ਇਹਨਾਂ ਨੇ ਕਿਹਾ ਇਕਨੋਮਿਕਸ ਨੂੰ ਸਮਝਣਾ ਚਾਹੀਦਾ ਅਤੇ ਇਕਨੋਮਿਕਸ ਹੀ ਅਸਲ ਮਸਲਾ ਹੈਗਾ। ਜਦੋਂ ਅਸੀਂ ਇਸ ਨੂੰ ਪੋਲੀਟੀਕਲ ਸਾਇੰਸ ਦੇ ਜ਼ਰੀਏ ਜਾਂ ਰਿਲੀਜੀਅਸ ਸਟੱਡੀਜ਼ ਦੇ ਜ਼ਰੀਏ ਸਮਝਣ ਦੀ ਕੋਸ਼ਿਸ਼ ਕਰਦੇ ਹਾਂ, ਉਦੋਂ ਅਸੀਂ ਅਸਲ ਮੁੱਦੇ ਤੋਂ ਭਟਕ ਜਾਂਦੇ ਹਾਂ। ਅਤੇ ਜਦੋਂ ਸੱਤਾ ਇਹ ਚਾਹੁੰਦੀ ਹੋਵੇ ਕਿ ਤੁਸੀਂ ਅਸਲ ਮੁੱਦੇ ਤੋਂ ਪਾਸੇ ਹੋ ਜਾਵੋ ਅਤੇ ਉਦੋਂ ਇਕਨੋਮਿਕਸ ਦੀ ਗੱਲ ਨਾ ਕੀਤੀ ਜਾਵੇ, ਉਦੋਂ ਫਿਰ ਉਹ ਆਪਦੇ ਮਫਾਦ ਵਿੱਚ ਕਾਮਯਾਬੀ ਹੋ ਜਾਂਦੀ ਹੈ। ਇਸ ਲਈ ਤੁਸੀਂ ਝੰਡਿਆਂ ਦੀ ਗੱਲ ਨਾ ਕਰੋ, ਢਿੱਡ ਦੀ ਗੱਲ ਕਰੋ। ਅਤੇ ਢਿੱਡ ਦਾ ਹੀ ਸਾਰਾ ਮਸਲਾ ਹੈਗਾ, ਅਤੇ ਢਿੱਡ ਦਾ ਮਸਲਾ ਇਕੱਲਾ ਕਿਸਾਨਾਂ ਦਾ ਨਹੀਂ ਹੈਗਾ, ਉਹਨਾਂ ਦੇ ਕੋਲ ਜ਼ਮੀਨਾਂ ਹੈਗੀਆਂ। ਪਹਿਲਾਂ ਜ਼ਮੀਨਾਂ 'ਤੇ ਮਾਮਲਾ ਉੱਠਿਆ, ਉਦੋਂ ਬਾਅਦ ਜਿਨ੍ਹਾਂ ਦੀਆਂ ਜ਼ਮੀਨਾਂ ਨਹੀਂ ਹੈਗੀਆਂ ਉਹਨਾਂ ਨੂੰ ਵੱਧ ਨੁਕਸਾਨ ਹੋਊਗਾ, ਉਹਨਾਂ ਨੂੰ ਜ਼ਿਆਦਾ ਸੋਚਣ ਦੀ ਜ਼ਰੂਰਤ ਹੈਗੀ ਹੈ। ਵਕਫੇ ਤੋਂ ਬਾਅਦ ਫਿਰ ਵਾਪਸ ਆ ਰਹੇ, ਇੱਕ ਵਾਰ ਫਿਰ ਤੁਹਾਡਾ ਸਵਾਗਤ ਕਰਦੇ ਹਾਂ। ਕਿਹੜੀ ਦਿਸ਼ਾ ਵਿੱਚ ਕਿਸਾਨ ਅੰਦੋਲਨ? ਗੁਰਮੀਤ ਸਿੰਘ ਪਲਾਹੀ ਸਾਡੇ ਨਾਲ ਮੌਜੂਦ ਹੈਗੇ ਆ। ਬ੍ਰੇਕ ਤੋਂ ਪਹਿਲਾਂ ਡਾਕਟਰ ਬਾਜਵਾ ਸਾਡੇ ਨਾਲ ਫੋਨ ਕਾਲ 'ਤੇ ਸੀ, ਉਹਨਾਂ ਨੇ ਕਿਹਾ ਇਕਨੋਮਿਕਸ ਦਾ ਮਸਲਾ ਹੈਗਾ ਅਤੇ ਇਕਨੋਮਿਕਸ ਨਾਲ ਹੀ ਇਹਨੂੰ ਡੀਲ ਕਰਨਾ ਚਾਹੀਦਾ। ਗੁਰਮੀਤ ਸਿੰਘ ਪਲਾਹੀ, ਇਕਨੋਮਿਕਸ ਦੇ ਵਿਚਾਲੇ ਸਰ ਜਿਹੜੀ ਇੱਕ ਪੋਲੀਟੀਕਲ ਸਾਇੰਸ ਆ ਜਾਂਦੀ ਹੈ, ਅਤੇ ਪੋਲੀਟੀਕਲ ਸਾਇੰਸ ਦੇ ਵਿਚਾਲੇ ਜਦੋਂ ਅਸੀਂ ਇਹ ਸਵਾਲ ਕਰਨ ਲੱਗ ਪੈਂਦੇ ਹਾਂ ਕਿ ਜਿਹੜੀਆਂ ਇਸ ਅੰਦੋਲਨ ਦੇ ਨਾਲ ਜੁੜੇ ਹੋਏ ਹੋਰ ਮੁੱਦੇ ਆ, ਜਿਵੇਂ ਗ੍ਰਿਫਤਾਰੀਆਂ ਹੋਈਆਂ, ਜਿਵੇਂ ਇਹ ਗੋਲੀ ਵਾਲਾ ਮਸਲਾ ਦੱਸਿਆ ਜਾ ਰਿਹਾ, ਇਹ ਸਾਰੇ ਕੇਸ ਆ ਜਿਹੜੇ ਕੋਰਟਾਂ ਵਿੱਚ ਪਹੁੰਚ ਚੁੱਕੇ ਆ, ਸੜਕਾਂ 'ਤੇ ਵੀ ਇਹਦੇ ਬਾਰੇ ਸੰਘਰਸ਼ ਵਿੱਢਿਆ ਜਾ ਰਿਹਾ। ਪਲਾਹੀ ਸਾਹਿਬ, ਜਦੋਂ ਕਿਸਾਨ ਅੰਦੋਲਨ ਜ਼ਿਕਰ ਹੁੰਦਾ 11 ਬੈਠਕਾਂ ਤੋਂ ਬਾਅਦ, ਜੇ ਤੁਸੀਂ ਅਗਲੀ ਬੈਠਕ ਲਈ ਜਾਂਦੇ ਆ ਤਾਂ ਪਰ ਦਬਾਅ ਇਹ ਪਾਇਆ ਜਾ ਰਿਹਾ ਕਿਸਾਨ ਜਥੇਬੰਦੀਆਂ 'ਤੇ ਕਿ ਤੁਸੀਂ ਆਹ ਮੁੱਦੇ ਵੀ ਨਾਲ ਟੇਕ ਅਪ ਕਰੋ। ਪਲਾਹੀ ਸਾਹਿਬ, ਇੱਕ ਚਰਚਾ ਵੀ ਚੱਲਦੀ ਹੈ, ਕਹਿੰਦੇ ਜਦੋਂ ਕਿਸੇ ਅੰਦੋਲਨ ਨੂੰ ਤੁਸੀਂ ਸਾਈਡਲਾਈਨ ਕਰਨਾ ਹੋਵੇ, ਅੰਦੋਲਨ ਲਈ ਤੋਂ ਲਾਉਣਾ ਹੋਵੇ, ਉਦੋਂ ਹੋਰ ਮੁੱਦੇ ਜੋੜ ਦਿਓ ਵਿੱਚ। ਪਲਾਹੀ ਸਾਹਿਬ, ਤੁਹਾਨੂੰ ਇਉਂ ਲੱਗਦਾ ਕਿ ਜੇ ਹੋਰ ਮੁੱਦੇ ਜੁੜਦੇ ਆ ਤਾਂ ਅੰਦੋਲਨ ਲਈ ਤੋਂ ਲੈ ਜੂਗਾ? ਜੇ ਅਸੀਂ 200 ਤੋਂ ਵੱਧ ਕਿਸਾਨਾਂ ਦੀ ਸ਼ਹਾਦਤ ਦਾ ਜ਼ਿਕਰ ਕਰਦੇ ਹਾਂ, ਇਹ ਗ੍ਰਿਫਤਾਰੀਆਂ ਜ਼ਿਕਰ ਕਰਦੇ ਹਾਂ, ਜੇ ਇਹ ਮੁੱਦੇ ਉੱਠਦੇ ਆ ਤਾਂ ਅੰਦੋਲਨ ਲਈ ਤੋਂ ਲੈ ਜੂਗਾ? ਪਲਾਹੀ ਸਾਹਿਬ, ਦੇਖੋ ਗੱਲ ਇਹ ਆ, ਕੇ ਪੀ ਸਿੰਘ ਜੀ, ਜਿਹੜੇ ਅੰਦੋਲਨ ਦੇ ਨਾਲ ਸੰਬੰਧਿਤ ਮੁੱਦੇ ਨੇ ਔਰ ਜਿਹੜੇ ਅੰਦੋਲਨ ਦੇ ਵਿੱਚੋਂ ਪੈਦਾ ਹੋਏ ਮੁੱਦੇ ਨੇ, ਉਹ ਤਾਂ ਸਾਨੂੰ ਮੇਰੀ ਸਮਝ ਦੇ ਵਿੱਚ ਕਿਸਾਨ ਜਥੇਬੰਦੀਆਂ ਨੂੰ ਸਰਕਾਰ ਦੇ ਨਾਲ ਟੇਕ ਅਪ ਕਰਨੇ ਪੈਣਗੇ। ਇਹ ਗੱਲ ਜਿਹੜੀ ਮੈਂ ਤੁਹਾਨੂੰ ਦੱਸਾਂ ਕਿ ਸਰਕਾਰ ਬਿਲਕੁਲ ਬੁਰੀ ਤਰ੍ਹਾਂ ਦਬਾਅ ਦੇ ਵਿੱਚ ਸੀ ਉਸ ਵੇਲੇ, ਜਿਸ ਵੇਲੇ ਕਿਸਾਨ ਜਥੇਬੰਦੀਆਂ ਨੇ ਅੰਦਰ ਇਹ ਗੱਲ ਕੀਤੀ ਕਿ ਜਿਹੜੇ ਕਿਸਾਨ ਜਿਹੜੇ ਵੱਖੋ ਵੱਖਰੇ ਅੰਦੋਲਨ ਦੇ ਦਰਮਿਆਨ ਪੰਜਾਬ ਵਿੱਚ ਜਾਂ ਇੱਧਰ ਮਰੇ ਨੇ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਜਾਣ, ਅਤੇ ਉੱਥੋਂ ਉਹਨਾਂ ਦੋਹਾਂ ਮੰਤਰੀਆਂ ਨੂੰ ਵੀ ਨਾਲ ਖੜ੍ਹੇ ਹੋ ਕੇ ਇਹ ਕਰਨਾ ਪਿਆ। ਦੂਜੇ ਨੰਬਰ 'ਤੇ ਕੁਝ ਇੱਕ ਝੂਠੇ ਕੇਸ ਜਿਹੜੇ ਕਿਸਾਨਾਂ ਦੇ ਉੱਤੇ ਪਾਏ ਗਏ ਨੇ, ਉਹਨਾਂ ਨੂੰ ਵਾਪਸ ਲੈਣ ਦੀ ਗੱਲ ਜੇ ਕਿਸਾਨ ਜਥੇਬੰਦੀਆਂ ਨਹੀਂ ਕਰਨਗੀਆਂ, ਤਾਂ ਮੈਂ ਸਮਝਦਾ ਕਿ ਜਿਹੜੇ ਕਿਸਾਨ ਅੰਦੋਲਨ ਦੇ ਵਿੱਚ ਉਹਨਾਂ ਦੇ ਨਾਲ ਜੁੜੇ ਹੋਏ ਨੇ, ਉਹ ਡੀਮੋਰੀਲਾਈਜ਼ ਹੋਣਗੇ ਕਿ ਸਾਡੀ ਤਾਂ ਬਾਂਹ ਫੰਡ ਵਾਲਾ ਵੀ ਕੋਈ ਨਹੀਂ ਹੈ। ਜੇ ਅਸੀਂ ਗਲਤ ਕੋਈ ਕੰਮ ਕਰਕੇ ਕੋਈ ਵਿਅਕਤੀ ਜਿਹੜਾ ਹੈ ਉਹ ਜੇਲ੍ਹ ਦੇ ਵਿੱਚ ਜਾਂਦਾ ਜਾਂ ਉਹਨਾਂ ਦੀ ਪੋਲਿਸੀ ਤੋਂ ਉਲਟ ਜਾ ਕੇ ਕੋਈ ਕਾਰਵਾਈ ਕਰਦਾ, ਉਹ ਇੱਕ ਵੱਖਰੀ ਗੱਲ ਹੈ। ਜਿਵੇਂ ਝੰਡਾ ਚਲਾਉਣ ਦੀ ਗੱਲ ਜਿਹੜੀ ਹੈ ਉਹ ਬਿਲਕੁਲ ਕਿਸਾਨ ਜਥੇਬੰਦੀਆਂ ਵੱਲੋਂ ਨਹੀਂ ਸੀ ਕੀਤੀ ਗਈ, ਇੱਕ ਵੱਖਰੇ ਰੂਟ ਬਣਾਏ ਗਏ ਸਨ, ਉਹਨਾਂ ਰੂਟਾਂ ਦੇ ਉੱਤੇ ਚੱਲਣਾ ਸੀ,
ਉਹਨਾਂ ਰੂਟਾਂ ਤੋਂ ਵੱਖਰੇ ਹੋ ਕੇ ਕੁਝ ਲੋਕਾਂ ਨੇ ਆਪਣਾ ਰਸਤਾ ਵੱਖਰਾ ਅਪਣਾਇਆ ਹੈ। ਪਰ ਇਹ ਸਾਰੇ ਕੁਝ ਘਟਨਾ ਕਰਨ ਦੇ ਵਿੱਚ ਜਿਹੜੇ ਆਮ ਲੋਕ ਭੁੱਲ ਭੁਲੇਖੇ ਦੇ ਵਿੱਚ ਉੱਥੇ ਜਾ ਕੇ ਆਪਣੇ ਢੰਗ ਦੇ ਨਾਲ ਵਿਚਰ ਗਏ ਨੇ, ਉਹਨਾਂ ਦੇ ਉੱਤੇ ਜੇ ਕੇਸ ਦਰਜ ਹੁੰਦੇ ਨੇ ਉਹਨਾਂ ਨੂੰ ਜੇ ਜੇਲ੍ਹਾਂ ਦੇ ਵਿੱਚ ਬਿਨਾਂ ਕਿਸੇ ਕਾਰਨ ਤੋਂ ਬੰਦ ਕਰ ਦਿੱਤਾ ਗਿਆ ਤੇ ਉਹਨਾਂ ਲੋਕਾਂ ਨੂੰ ਨਹੀਂ ਫੜਿਆ ਜਾ ਰਿਹਾ ਜਿਨ੍ਹਾਂ ਨੇ ਅਸਲ ਮਹਿਨਿਆਂ ਦੇ ਵਿੱਚ ਲਾਲ ਕਿਲ੍ਹੇ ਦੇ ਉਸ ਪ੍ਰੈਮਿਸਿਸ ਦੇ ਵਿੱਚ ਅੰਦਰੋਂ ਹੁੱਲੜਬਾਜ਼ੀ ਹੀ ਨਹੀਂ ਕੀਤੀ ਸਗੋਂ ਪੁਲਿਸ ਮੁਲਾਜ਼ਮਾਂ ਨੂੰ ਵੀ ਬੁਰੀ ਤਰ੍ਹਾਂ ਕੁੱਟਿਆ ਮਾਰਿਆ। ਇਹ ਆਪਣੇ ਆਪ ਦੇ ਵਿੱਚ ਬੜੀ ਜਾਂਚ ਪੜਤਾਲ ਦਾ ਵਿਸ਼ਾ ਹੈ ਜਿਹੜਾ ਲਗਾਤਾਰ ਪ੍ਰੈਸ ਵੱਲੋਂ, ਮੈਂ ਪ੍ਰੈਸ ਦੀ ਗੱਲ ਕਰਦਾ, ਗੋਦੀ ਪ੍ਰੈਸ ਦੀ ਗੱਲ ਨਹੀਂ ਕਰਦਾ, ਉਹਨਾਂ ਨੇ ਬਹੁਤ ਵਧੀਆ ਢੰਗ ਨਾਲ ਵੱਖੋ ਵੱਖਰੇ ਸਮੇਂ ਤੇ ਕੁਝ ਆਪਣੀਆਂ ਰਿਪੋਰਟਾਂ ਵੀ ਪੇਸ਼ ਕੀਤੀਆਂ ਨੇ ਤੇ ਹੋਰ ਲੋਕ ਵੀ ਜਿਹੜੇ ਹਿਊਮਨ ਰਾਈਟਸ ਨਾਲ ਜੁੜੇ ਹੋਏ ਲੋਕ ਨੇ ਉਹ ਵੀ ਇਹ ਸਾਰੇ ਕੁਝ ਦੀ ਜਾਂਚ ਪੜਤਾਲ ਕਰਦੇ ਨੇ। ਜੀ ਠੀਕ ਹੈ, ਪਲਾਈ ਸਾਹਿਬ ਮੈਨੂੰ ਇੱਕ ਚੀਜ਼ ਸਮਝਾਓ ਸਰ, ਜਿਹੜੀਆਂ ਹੁਣ ਸਿਆਸੀ ਧਿਰਾਂ ਹੈਗੀਆਂ, ਸਿਆਸੀ ਧਿਰਾਂ ਲਗਾਤਾਰ ਕਹਿੰਦੀਆਂ ਕਿ ਸਾਨੂੰ ਉੱਥੇ ਮੰਚ 'ਤੇ ਜਾਣ ਦੀ ਇਜਾਜ਼ਤ ਨਹੀਂ ਹੈਗੀ, ਪਰ ਹੁਣ ਕਿਸਾਨ ਜਥੇਬੰਦੀਆਂ ਬੋਲਦੀਆਂ ਨੇ ਪਈਆਂ ਅੰਦਰ ਖਾਤੇ, ਪਰ ਉਹ ਵੀ ਚਾਹੁੰਦੀਆਂ ਕਿ ਪੋਲੀਟੀਕਲ ਪਾਰਟੀਆਂ ਦੀ ਸਪੋਰਟ ਉਸ ਲੈਵਲ 'ਤੇ ਜਾ ਕੇ ਉਹਨਾਂ ਨੂੰ ਮਿਲੇ, ਪਾਰਲੀਮੈਂਟ ਤੋਂ ਇਲਾਵਾ ਸਰ, ਸੰਸਦ ਤੋਂ ਇਲਾਵਾ ਸੜਕ 'ਤੇ ਜਾ ਕੇ ਮਿਲੇ। ਜੇ ਦਿੱਲੀ ਦੇ 3 ਬਾਰਡਰ ਉਹਨਾਂ ਨੇ ਘੇਰੇ ਹੋਏ ਤਾਂ ਬਾਕੀ ਬਾਰਡਰਾਂ 'ਤੇ ਕਹਿੰਦੇ ਪੋਲੀਟੀਕਲ ਕਲਾਸ ਜੇ ਬਹਿ ਜਾਵੇ ਤਾਂ ਸਾਰੇ ਅੰਦੋਲਨ ਨੂੰ ਬਲ ਮਿਲੂਗਾ। ਪਲਾਈ ਸਾਹਿਬ ਤੁਹਾਨੂੰ ਇਹ ਲੱਗਦਾ, ਹਾਲਾਂਕਿ ਸਿੱਧੇ ਤੌਰ 'ਤੇ ਕਿਸਾਨ ਜਥੇਬੰਦੀਆਂ ਨਹੀਂ ਬੋਲ ਰਹੀਆਂ ਇਹ, ਪਲਾਈ ਸਾਹਿਬ ਤੁਹਾਨੂੰ ਵੀ ਪਤਾ ਹੈ, ਪਰ ਜਿਸ ਤਰੀਕੇ ਨਾਲ ਹੁਣ ਇਹ 26 ਜਨਵਰੀ ਤੋਂ ਬਾਅਦ ਸਾਰਾ ਕੁਝ ਹੋ ਰਿਹਾ, ਉਦੋਂ ਲੱਗਦਾ ਕਿ ਪੋਲੀਟੀਕਲ ਪਾਰਟੀਆਂ ਦੀ ਸਪੋਰਟ ਉਹਨਾਂ ਨੂੰ ਮੁੰਬਈ ਦੇ ਆਜ਼ਾਦ ਮੈਦਾਨ ਵਿੱਚ ਵੀ ਜਾ ਕੇ ਮਿਲੇ ਤੇ ਵੈਸਟ ਬੰਗਾਲ ਦੇ ਅਖਾੜੇ ਵਿੱਚ ਵੀ ਜਾ ਕੇ ਮਿਲੇ। ਪਲਾਈ ਸਾਹਿਬ ਦੇਖੋ, KP ਸਿੰਘ ਜੀ, ਇੱਕ ਗੱਲ ਬੜੀ ਸਾਫ ਸੁਥਰੀ ਹੈ, ਹੁਣ ਤੱਕ ਕਿਸਾਨ ਜਥੇਬੰਦੀਆਂ ਨੇ, ਥੋੜਾ ਸਮਾਂ ਪਹਿਲਾਂ ਤੱਕ ਕਿਸਾਨ ਜਥੇਬੰਦੀਆਂ ਨੇ ਪੋਲੀਟੀਕਲ ਲੋਕਾਂ ਨੂੰ ਆਪਣੀ ਸਟੇਜ ਹਾਈਜੈਕ ਕਰਨ ਦਾ ਮੌਕਾ ਨਹੀਂ ਦਿੱਤਾ ਤੇ ਹੁਣ ਵੀ ਨਹੀਂ ਦੇ ਰਹੀਆਂ। ਇਹ ਵੱਖਰੀ ਗੱਲ ਹੈ ਕਿ ਟਕੈਤ ਦੀ ਸਟੇਜ ਦੇ ਉੱਤੇ ਕੁਝ ਲੋਕ ਗਏ ਨੇ, ਸਿਆਸੀ ਲੋਕ ਜਿਨ੍ਹਾਂ ਨੇ ਉਹਨਾਂ ਨੂੰ ਸਨਮਾਨਿਤ ਕੀਤਾ ਹੈ, ਉਹਨਾਂ ਦੇ ਨਾਲ ਸਪੋਰਟ ਕੀਤੀ ਹੈ, ਮੋਰਲੀ ਉਹਨਾਂ ਦੇ ਨਾਲ ਖੜੇ ਹੋਣ ਦੀ ਗੱਲ ਕੀਤੀ ਹੈ, MP ਵੀ ਉੱਥੇ ਗਏ ਨੇ, ਪਰ ਹੁਣ ਤੱਕ ਦੀ ਜੋ ਸਟੇਜੀ ਇਹਨਾਂ ਕਿਸਾਨ ਜਥੇਬੰਦੀਆਂ ਨੇ ਬਣਾਈ ਹੋਈ ਦਿਖਾਈ ਦਿੰਦੀ ਆ ਉਹ ਇਹੀ ਹੈ ਕਿ ਪਿੱਛੇ ਰਹਿ ਕੇ ਤਾਂ ਉਹ ਸਿਆਸੀ ਧਿਰਾਂ ਉਹਨਾਂ ਦੇ ਨਾਲ ਜੁੜਨ, ਉਹਨਾਂ ਦੀ ਸਪੋਰਟ ਕਰਨ, ਸਰਕਾਰ ਦੇ ਖਿਲਾਫ ਇੱਕ ਇਹੋ ਜਿਹਾ ਅੰਦੋਲਨ ਖੜਾ ਕਰਨ ਦੇ ਵਿੱਚ ਉਹਨਾਂ ਦੀ ਮਦਦ ਕਰਨ, ਜਿਹੜੀ ਕਿ ਆਮ ਤੌਰ 'ਤੇ ਕੀਤੀ ਵੀ ਜਾ ਰਹੀ ਹੈ। ਮੈਂ ਦੇਖ ਰਿਹਾ ਹੁੰਦਾ ਜਦੋਂ ਫਗਵਾੜਾ ਜਾਂ ਹੋਰ ਆਲੇ ਦੁਆਲੇ ਵੱਡੇ ਕੋਈ ਵੀ ਇਕੱਠ ਹੁੰਦੇ ਨੇ, ਉਹਨਾਂ ਇਕੱਠਾਂ ਦੇ ਵਿੱਚ ਸਿਰਫ ਤੇ ਸਿਰਫ ਉਹਨਾਂ ਜਥੇਬੰਦੀਆਂ ਦੇ ਮੈਂਬਰ ਹੀ ਸ਼ਾਮਿਲ ਨਹੀਂ ਹੁੰਦੇ, ਆਮ ਕਿਸਾਨ ਜਿਹੜੇ ਨੇ ਉਹੀ ਸ਼ਾਮਿਲ ਨਹੀਂ ਹੁੰਦੇ, ਸਗੋਂ ਸਿਆਸੀ ਕਾਰਕੁਨ ਵੀ MLA ਜਾਂ ਹੋਰ ਜਿਹੜੇ ਉੱਥੋਂ ਦੇ ਹਲਕਾ ਇੰਚਾਰਜ ਹੁੰਦੇ ਨੇ ਉਹਨਾਂ ਦੀ ਸਰਪ੍ਰਸਤੀ ਦੇ ਵਿੱਚ ਉੱਥੇ ਜੁੜਦੇ ਨੇ। ਕਾਰਨ ਬੜਾ ਵੱਡਾ ਹੈ, ਉਸਦਾ ਕਾਰਨ ਹੈ ਕਿ ਉਹ ਮਹਿਸੂਸ ਕਰਦੇ ਨੇ ਕਿ ਜੇਕਰ ਕਿਸਾਨ ਜਥੇਬੰਦੀਆਂ ਨੇ ਕਿਸਾਨਾਂ ਨੂੰ ਜਾਂ ਹੋਰ ਲੋਕਾਂ ਨੂੰ ਆਪਣੇ ਨਾਲ ਜੋੜ ਲਿਆ ਤੇ ਸਾਡੀ ਸਥਿਤੀ ਕੀ ਰਹਿ ਜਾਏਗੀ, ਸਾਡੇ ਤਾਂ ਪੱਲੇ ਕੁਝ ਨਹੀਂ ਰਹੇ। ਨਹੀਂ, ਬਿਲਕੁਲ ਠੀਕ ਗੱਲ ਕਰ ਰਹੇ ਤੁਸੀਂ ਪਲਾਈ ਸਾਹਿਬ, ਪੋਲੀਟੀਕਲ ਪਾਰਟੀਆਂ ਨੂੰ ਲੱਗਦਾ ਕਿ ਅਸੀਂ ਬੇਰੁਜ਼ਗਾਰ ਹੋ ਚੁੱਕੇ ਹਾਂ ਜਦੋਂ ਕਿਸਾਨ ਅੰਦੋਲਨ ਸ਼ੁਰੂ ਹੋਇਆ। ਮੇਰਾ ਸਵਾਲ ਹੈ ਪਲਾਈ ਸਾਹਿਬ ਕਿ ਦੇਸ਼ ਦੇ ਵਿੱਚ ਕੋਈ ਇਹੋ ਜਿਹਾ ਮਾਰਚ ਇਹਨਾਂ ਪੋਲੀਟੀਕਲ ਪਾਰਟੀਆਂ ਨੂੰ ਕੱਢਣਾ ਚਾਹੀਦਾ, ਉਹਦੇ ਨਾਲ ਕਿਸਾਨ ਅੰਦੋਲਨ ਨੂੰ ਮਜ਼ਬੂਤੀ ਮਿਲੂਗੀ ਜਾਂ ਨਹੀਂ? ਮੇਰਾ ਸਵਾਲ ਤਾਂ ਇਹ ਹੈ ਸਰ। ਦੇਖੋ, ਗੱਲ ਇਹ ਹੈ ਵੀ ਕਿਸਾਨ ਜਥੇਬੰਦੀਆਂ ਬਿਲਕੁਲ ਇਹ ਹਰ ਕਿਸਮ ਦੀ ਹਮਾਇਤ ਹਰ ਕਿਸੇ ਤੋਂ ਲੈਣ ਲਈ ਤਤਪਰ ਬੈਠੀਆਂ ਨੇ, ਤਤਪਰ ਇਸ ਕਰਕੇ ਬੈਠੀਆਂ ਨੇ ਕਿ ਉਹਨਾਂ ਨੂੰ ਲੱਗਦਾ ਵੀ ਸਾਨੂੰ ਹੁਣ ਉਹਨਾਂ ਲੋਕਾਂ ਨੂੰ ਜਿਹਨਾਂ ਨੂੰ ਅਸੀਂ ਆਪਣੇ ਤੋਂ ਦੂਰ ਰੱਖਣ ਦਾ ਯਤਨ ਕੀਤਾ, ਉਹਨਾਂ ਦੀ ਸਪੋਰਟ ਜੇ ਐਕਟਿਵ ਸਪੋਰਟ ਸਾਨੂੰ ਨਹੀਂ ਮਿਲਦੀ ਤੇ ਸ਼ਾਇਦ ਅਸੀਂ ਇਸ ਅੰਦੋਲਨ ਨੂੰ ਪੂਰੀ ਤਰ੍ਹਾਂ ਕਾਮਯਾਬ ਨਹੀਂ ਹੋਵਾਂਗੇ ਇਸ ਦੀ ਸਫਲਤਾ ਦੇ ਵਿੱਚ। ਸੋ ਇਸੇ ਕਰਕੇ ਸਰਕਾਰ ਦਾ ਵੀ ਬੜਾ ਵੱਡਾ ਯਤਨ ਹੈ, ਉਹ ਪਹਿਲਾਂ ਹੀ ਹਮਲੇ ਕਰ ਰਹੀ ਆ ਕਾਂਗਰਸ ਦੇ ਉੱਤੇ, ਦੂਸਰੀਆਂ ਧਿਰਾਂ ਦੇ ਉੱਤੇ ਇਹ ਹਮਲੇ ਕਰ ਰਹੀ ਆ ਵੀ ਇਹ ਤਾਂ ਪੈਦਾਇਸ਼ ਹੀ ਉਹਨਾਂ ਦੀ ਆ, ਇਹ ਪੈਦਾਇਸ਼ ਉਹਨਾਂ ਵਿਰੋਧੀ ਧਿਰਾਂ ਦੀ ਹੈ, ਇਸੇ ਕਰਕੇ ਉਹਨਾਂ ਨੇ ਵਿਰੋਧ ਦੇ ਵਿੱਚ ਇਹ ਸਾਰਾ ਕੁਝ ਕਰਨਾ ਸ਼ੁਰੂ ਕੀਤਾ ਹੋਇਆ। ਦੂਜੀ ਗੱਲ ਇਹ ਦੇਖੋ KP ਸਿੰਘ ਜੀ, ਕਿ ਪਾਰਲੀਮੈਂਟ ਦੇ ਵਿੱਚ ਜਿਸ ਢੰਗ ਦੇ ਨਾਲ ਚਾਹੇ ਉਹ ਰਾਜ ਸਭਾ ਸੀ ਚਾਹੇ ਲੋਕ ਸਭਾ ਵਿੱਚ ਸੀ, ਪਿਛਲੇ 7 ਸਾਲਾਂ ਦੇ ਸਮੇਂ ਵਿੱਚ ਤੋਂ ਬਾਅਦ ਪਹਿਲੀ ਵਾਰੀ ਐਡੀ ਵੱਡੀ ਵਿਰੋਧਾ ਦੀ ਔਰ ਇਕੱਠ ਵਾਲੀ ਲਹਿਰ ਜਿਹੜੀ ਹੈ ਉਹ ਪਾਰਲੀਮੈਂਟ ਦੇ ਵਿੱਚ ਵੱਖੋ ਵੱਖਰੇ ਸਿਆਸੀ ਧਿਰਾਂ ਨੇ ਖੜੀ ਕੀਤੀ, ਜਿਹੜੀ ਕਿ ਆਮ ਤੌਰ 'ਤੇ ਨਿਰਧਾਰਤ ਸੀ। ਬਿਲਕੁਲ ਹੁਣ ਇਸ ਕਿਸਮ ਦੀ ਸਪੋਰਟ ਜੇ ਕਿਸਾਨ ਜਥੇਬੰਦੀਆਂ ਦੇ ਇਸ ਅੰਦੋਲਨ ਨੂੰ ਵੱਖੋ ਵੱਖਰੀਆਂ ਪਾਰਟੀਆਂ ਇਕੱਠੇ ਹੋ ਕੇ ਦੇ ਦਿੰਦੀਆਂ ਨੇ ਤੇ ਉਹ ਦਿਨ ਦੂਰ ਨਹੀਂ ਜਦੋਂ ਇਹ ਸਫਲਤਾ ਦੀ ਪੌੜੀ ਜਿਹੜੀ ਹੈ ਉਹ ਚੜ੍ਹ ਜਾਣਗੀਆਂ। ਅਸਲ ਮਹਿਨਿਆਂ ਦੇ ਵਿੱਚ
एक वड्डा सैलाब जिहड़ा है वह इस अंदोलन के हक के विच खड़े करने की लोड़ है, जिहड़ा कि किसान जथेबंदियां ये गल समझ लैन जां समझ लैनी चाहीदी आ कि पोलिटिकल लोकां दी बैक तो बिना वह इस अंदोलन नूं पूरी तरह सफल करने विच कामयाब नहीं हो सकणगियां। पलाई साहब असी आखिरी हिस्से विच आ, पलाई साहब तुहानूं लगदा कि किसान अंदोलन की जिहड़ी इस वक्त दिशा हैगी है वह बिल्कुल सही ट्रैक ते है, एक सवाल। दूजा सवाल यह है सर पलाई साहब, इस वक्त किसान अंदोलन किहड़ी दिशा दे विच खड़ा होया महसूस करदा पिया आपदे आप नूं, क्योंकि वजह बड़ी साफ है 26 जनवरी के घटनाक्रम तो बाद जिहड़ियां पंजाब नाल जुड़ियां जथेबंदियां उस दिन डाउन हो गई सीगियां, इहदे विच कहण विच कोई बुराई नहीं, यह सच्चाई है, पर उस तो बाद जदों महापंचायतां दा दौर शुरू हुंदा टकैत साहब वाला एपीसोड हुंदा उस तो बाद ये किसान जथेबंदियां दोबारा खड़ियां हुंदियां, पलाई साहब इस वक्त कित्थे खड़ियां ये किसान जथेबंदियां? देखो एक गल ये आ कि हुण तक भी पंजाब दे विचों जिन्नियां भी जथेबंदियां ने पंजाब दे विच ते दिल्ली दीआं ब्रूहां दे उत्ते अंदोलन नूं पूरा एक्टिव करन दे विच कामयाब ने। पंजाब विच जिथे किते भी भाजपा दा विरोध करन दी लोड़ पैंदी है लगातार उस दा विरोध जिहड़ा है हो रिहा, ईवन म्यूनसिपल कारपोरेशन दीआं चोणां दे विच भी उहनां दे कैंडीडेट्स दा विरोध इस करके हो रिहा कि वह महसूस करते हैं कि असल महीनों के इन नीतियों नू लागू करने वाली एक यह जी जमात है जी साडे विरोध में खड़ी है, तो जे उन्होंने नुमाइंदे अगों आते हैं तो असं भी उसका विरोध करेंगे। दूजी गल है कि बिल्कुल सही ट्रैक से इस वेले तक साड़ियां किसान जथेबंदियां अगे वालू बढ़ रही ने और बखो बखरे धर्मां राजां और सूबियां दी और जातां दी सपोर्ट लैके वर्गां दी सपोर्ट लैके वह अगों तुर रही ने, तो इस मामले के उत्ते बुद्धिजीवियां और लेखक वर्ग के लोगों ने बिल्कुल दिशा निर्देश देने का यतन किया। एक गल समझण वाली है कि यह जथेबंदियां लोग भी पिछलों किसी ना किसी पार्टी नाल संबंधित ने, इसे करके इन्हों इस किस्म की सपोर्ट जी है अगों मिल भी रही है। एक आखिरी सवाल सर, एक लाइन के जवाब दे सको, किसान जथेबंदियां इस वक्त बिना शर्त गलबात लई तैयार बैठियां तुहानूं इह लगदा? देखो गल तां बढ़ रही है, जे गलबात करन जां ना करन इस वेले स्थिति यह है कि सरकार उन्हां नूं मदोलण दे जतन विच है ते किसान जथेबंदियां इस जिते बैठियां ने कि जद तक ये कानून लागू जिहड़े भंग करन दी गल रद्द करन दी गल उह नहीं करदे उदों तक असीं कोई भी गल बन्नण नूं तैयार नहीं। गलबात दे 11 पड़ा हो चुके ने, 12वां पड़ा भी हो जाएगा ते जे उहदे विचों निकलना कुछ नहीं ते मैं समझदा भी उस गलबात दा भी कोई सीधा स्पष्ट जिहड़ा है कोई फायदा होण वाला नहीं, पर किसान जथेबंदियां जिहड़ियां ने जे वह सदा देणगे ते मुड़ के जाणगियां ते बिल्कुल वापस उसे ढंग दे नाल आ जाणगियां, पर इस मामले दे उत्ते एक गल करन वाली है कि जे सरकार इन्हां कानूनां नूं 3 साल दे वध समें तक रद्द करन दी गल करदी है ते अगलियां चोणां जिहड़ियां ने किसानां दे इस मूवमेंट दे मामले दे उत्ते इस मामले ते लड़ियां जांदियां ने जिहड़ियां चोणां पार्लीमेंट दीआं ते शायद किसानां नूं इह गल मन्नण दे विच कोई इतराज़ भी नहीं करना चाहीदा। चलो ठीक है पलाई साहब, बहुत धन्यवाद तुहाडा, तुसीं अखीर दे विच किसान अंदोलन दी दिशा जिहड़ी उह दस दित्ती आपदे शब्दां दे विच, बहुत धन्यवाद तुहाडा। इह सन गुरमीत सिंह, शुक्रिया जी, इह सन गुरमीत सिंह पलाही जिन्होंने आपके विचार साढ़े नाल सांझे कीते है, पर इन्हां विचारां दे विचाले एक गल जिहड़ी उन्होंने अखीर दे विच कही है बड़ी इंपोर्टेंट है, किहड़ी दिशा विच किसान अंदोलन ही सवाल जिहड़ा कीता सीगा उस अंदोलन दे विचाले इन्होंने सवाल यह खड़ा कर दिता कि 3 साल तो वध होल्ड वाला फार्मूला इन्हां दे अगे रखा जांदा तो हो सकदा किसान जथेबंदियां उन्हां ते विचार भी करन, पर सवाल यह हैगा कि जिस तरह किसान जथेबंदियां दे आगुआं दे वख-वख बयान भी आ रहे हैं उन्दे विचाले इउं लगता पिया कि कुछ समझौते वाले राह जिहड़े कढ़ने पैणगे, नहीं तो बड़ा औखा हो जाएगा, बहुत लम्मा हो गया अंदोलन। बहुत फोन कॉल्स तुहाडियां आईयां, असीं बहुतियां नहीं अटेंड कर सके उन्दे लई माफ़ी, पर कोशिश कर रहे हैं कि तुहाडे हर सवाल का जवाब आ जिहड़ा असीं लै सकी अपने मेहमान तो तुहाडे वलवले आ जिहड़े असीं उन्हां दे जवाब आ जिहड़े मेहमानां तो लैंदे रहिए लगातार, पर सवाल इक्को ही है किहड़ी दिशा विच किसान अंदोलन, इस दिशा नूं तुसीं धर्म की चादर ना पहनाउण की कोशिश करो, ये ढिड़ दा मसला ते ढिड़ दे मसले नूं इकनोमिक्स दे नाल अर्थशास्त्र दे नाल निबेड़ा जा सकता है, ना धर्म शास्त्र नाल निबेड़ा जा सकता है, ना राजनीति शास्त्र नाल निबेड़ा जा सकता है। बहुत धन्यवाद।